वाहिगुरु जी का खालसा, वाहिगुरु जी की फतेह। दास प्रभदीप सिंह टाइगर जथा यूके वालों जो अज का जो इंटरव्यू सैशन है वो पंथ की बहुत महान शख्सियत जिन्होंने कि एज एन एक्टिंग हैड ग्रंथी के तौर पर दरबार साहब के विच काम किया, फिर UNO जो यूनाइटेड नैशनल ऑर्गेनाइजेशन है वो संबंधित एक संस्था जिहदा नाम है यूनीवर्सल पीस फैडरेशन न्यूयॉर्क, उन्होंने वालों उन्होंने एम्बेसडर फॉर पीस की उपाधि भी दी गई कि शांति के खेत्र के कम वर्ल्ड के शांति दुनिया के शांति लियाने के खेत्र में कम करने वास्ते 1996 दे विच एक वर्ल्ड सिख कन्वेंशन SGPC वालों करवाई गई जिदे विच ऑनररी इंटरनेशनल सिख मिशनरी के तौर पर उन्होंने सन्मानिया गया। सो वह महान शख्सियत हैं ज्ञानी जगतार सिंह जी जाचक। सो आओ सब तो पहला आपां ज्ञानी ज्ञान जी होरां पासों उन्हां दे परिवारिक पिछोकड़ बारे, गुरमत की विद्या बारे, भी गुरमत की विद्या आप जी ने कितों लई, आप जी का परिवारिक पिछोकड़ की है, तो आप जी ने कितें कितें सेवा निभाई साडे श्रोता जनां नूं दसन कृपालता करना जी। वाहिगुरू जी का खालसा, वाहिगुरू जी की फतेह। मेरे वीर, हाँ जी, अपने बारे कुछ कहने तो पहला मैं आप ते आप दे साथियों नूं समुचे टाइगर जथे नूं विदाई देना चाहना कि तुसी जो पीड़ा उठाया, जो हमला मार रहे हो, अते गुरु के शेर बन के सही अर्था विच गुरु बख्शिश करे। हाँ जी, ए गुरमत दे सच दी आवाज बुलंद कर रहे हो, पखंडियां दे पाज खोल रहे हो, ए इस पक्षों मैं अत्यंत प्रसन्न हाँ। जिस ढंग नाल तुसी गुरमत नूं समझे ते समझाउण दा यतन कर रहे हो ये भी शलाघा योग है, ते जे इस ढंग नाल ही नौजवान जागरूक हो जाए मेरा हाँ जी पंथ दा बिल्कुल, ते साडी बिगड़ी बन सकती है हाँ जी, फिर सानू भविख बारे चिंता करन दी लोड़ नहीं रह जानी हाँ जी। जदों मैथिली शरण गुप्ता ने हाँ जी छोटे साहबजादे दा प्रसंग लिखिया, काव्य लिखिया उन्हें महाकाव्य, ठीक है, तो उस वच्च गल कही उन्हें हाँ जी, जिस देश कुल जात के बच्चे दे सकते हैं यूं बलिदान, छोटे साहबजादे दा इशारा करके कहिंदा वड्डे साहबजादे वल हाँ जी, कि जिस देश जात ते कौम दे बच्चे इस प्रकार बलिदान दे सकते आ, ठीक है, निशावर हो सकते आ हाँ जी, जिस देश कुल जात के बच्चे दे सकते हैं यूं बलिदान, वर्तमान उसका कुछ भी हो पर भविष्य है बड़ा महान। क्या बात, जितों तक मेरे परिवार के पिछोकड़ की गल है हाँ जी, यह अकाल पुरख वाहगुरु ने कोई कला वरताई कि मैनू इस घराने में जन्म दिता, जिमीदार घराना है पर जेडे गुरमत के संस्कार ने, जो गुरमत की सोझी है हाँ जी, बहुत हद तक मैनू अपने परिवार चो मिल गई, ठीक है, वो साडे जिहड़े बजुर्ग सन उन्हां दा पिछोकड़ जुड़िया है बुढ़ा दल नाल, ठीक है हाँ जी, मेरे बाबा जी दे भरा बुढ़ा दल दे उस वेले दे मुख प्रचारक सन, ठीक है जी, ते ओह ते चक्रवर्ती रहिंदे सी, ठीक है, उन्हां ने मेरे पिता जी नूं ते मेरे चाचा जी नूं हाँ जी गुरबाणी दी हाँ जी ते उस समय मुताबक अभिजित्र नाटक बारे भी ठीक है जानकारी दी, जानकारी दी कोई जथियां विच चलदा सी हाँ जी, अजे तक बुढ़ा दल एक रही जाना हाँ जी, पर मेरी खुशकिस्मती है कि मैनू स्कूल ते कॉलेज दी विद्या लैण उपरंत सभाग बन गया शहीद सिख मिशनी कॉलेज आउण दा, ठीक है, किस कॉलेज दी गल कर रहे जो आप, किस ए श्रोमणी गुरुद्वारा प्रबंधक कमेटी अमृतसर वालों हाँ जी, सब तो पहला जदों देखिया भी गुरमत की गल करन वाला कोई नहीं दिस रहा, ठीक, तो श्रोमणी गुरुद्वारा प्रबंधक कमेटी ने ननकाणा साहब के शहीदों की याद विच हाँ जी ये श्री अमृतसर साहब हाँ जी पुतली कर चौंक के नेड़े, ठीक है, ये कॉलेज खोलिया सी हाँ जी, ये उत्थों दी उपज ने सारे जिहड़े अच्छे अच्छे साढ़े यानी गुरमुख सिंह मुसाफर, ठीक है हाँ जी, फिर अपने इस तक के अपना राष्ट्रपति गानी जैल सिंह भी उत्थे पढ़े ने, ठीक है, ते बहुत सारे साढ़े विद्वान जिहड़े जूनियर डॉक्टर बलकार सिंह डॉक्टर केर सिंह हाँ जी ये सारे उत्थों विद्या लई है
ਠੀਕ ਹੈ ਤੇ ਗਿਆਨੀ ਕੇਵਲ ਸਿੰਘ ਜੀ ਜੋ ਮੇਰੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਖਗ੍ਰੰਥੀ ਵੀ ਰਹੇ ਉਸ ਤੋਂ ਬਾਅਦ ਤਖਤ ਦਰਬਾਰ ਸਾਹਿਬ ਦੇ ਸੇਵਾਦਾਰ ਰਹੇ ਉਹ ਵੀ ਉਹਨਾਂ ਉੱਥੋਂ ਵਿਦਿਆਲਾ ਮੇਰੇ ਕਲਾਸ ਫੈਲੋ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ ਇਹਨਾਂ ਉੱਥੋਂ ਵਿਦਿਆ ਲਈ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਵਿਦਵਾਨ ਨੇ ਜਿਹੜੇ ਉੱਥੋਂ ਪੈਦਾ ਹੋਏ ਉੱਥੇ ਵਿੱਦਿਆ ਲੈਣ ਦਾ ਸੁਭਾਗ ਹੋ ਗਿਆ 1974-76 ਵਿੱਚ ਠੀਕ ਮੈਂ 73 ਵਿੱਚ ਗਿਆਨੀ ਕਲਾਸ ਕੀਤੀ ਸੀ ਪਟਿਆਲਾ ਤੋਂ ਯੂਨੀਵਰਸਿਟੀ ਪਟਿਆਲਾ ਤੋਂ ਅਤੇ ਉਸ ਤੋਂ ਬਾਅਦ ਉੱਥੇ ਚਲਾ ਗਿਆ ਜਿਹੜਾ ਗੁਰਮਤਿ ਦੀ ਸਪਸ਼ਟਤਾ ਆਈ ਹੈ ਗੁਰਮਤਿ ਸਿਧਾਂਤਾਂ ਦੀ ਔਰ ਗੁਰਬਾਣੀ ਦੇ ਸ਼ੁੱਧ ਉਚਾਰਨ ਵਾਸਤੇ ਜੋ ਬੋਧ ਪ੍ਰਾਪਤ ਹੋਇਆ ਜੋ ਪਰਿਵਰਤਨ ਆਇਆ ਜਿਹੜਾ ਸੰਪਰਦਾਇਕਤਾ ਦਾ ਪਿਛੋਕੜ ਸੀ ਸੰਪਰਦਾਇ ਵਿਚਾਰਧਾਰਾ ਦਾ ਬਿਲਕੁਲ ਉਸ ਵਿੱਚ ਪਰਿਵਰਤਨ ਆ ਗਿਆ ਠੀਕ ਹੈ ਉਹ ਸਮਝ ਆ ਗਈ ਵੀ ਆਹ ਗੱਲ ਸਹੀ ਹੈ ਹਾਂਜੀ ਵੈਸੇ ਮੈਂ ਇੱਥੇ ਇੱਕ ਗੱਲ ਐਡ ਕਰਾਂ ਸਭ ਤੋਂ ਵੱਡਾ ਵੱਡਾ ਜੋ ਆਪਾਂ ਕਹਿ ਸਕਦੇ ਨਾ ਹੌਸਲਾ ਇਹਨੂੰ ਮੰਨਣ ਦਾ ਹੈ ਤੁਹਾਡੀ ਜਿਹੜੀ ਬੈਕਗ੍ਰਾਉਂਡ ਹੈ ਬੁੱਢਾ ਦਲ ਦੇ ਨਾਲ ਜੁੜੀ ਹੈ ਬਚਿੱਤਰ ਨਾਟਕ ਬਾਰੇ ਵੀ ਆਪ ਜੀ ਨੂੰ ਜਾਣਕਾਰੀ ਦਿੱਤੀ ਗਈ ਲੇਕਿਨ ਜਦੋਂ ਗਿਆਨ ਦੀ ਆਉਂਦੀ ਆਈ ਆਪ ਜੀ ਸੱਚ ਦੇ ਨਾਲ ਜੁੜ ਗਏ ਨਾ ਕਿ ਆਪਣੀ ਹਉਮੈ ਨੂੰ ਨਾਲ ਲੈ ਕੇ ਤੁਰੇ ਫਿਰਦੇ ਰਹੇ ਜੀ ਮੇਰੀ ਬੈਕਗ੍ਰਾਉਂਡ ਜਿਹੜੀ ਹੈ ਸੰਪਰਦਾਇ ਹੈ ਅਤੇ ਮੈਂ ਉਸ ਚੀਜ਼ ਨੂੰ ਪ੍ਰਮੋਟ ਕਰਾਂ ਸਮਝ ਪੈ ਜਾਏ ਹਾਂਜੀ ਅਤੇ ਬਦਲ ਜਾਣਾ ਅਤੇ ਪ੍ਰਵਾਨ ਕਰ ਲੈਣਾ ਸਿਆਣਪ ਹੈ ਇਹ ਸਿਆਣਪ ਔਰ ਵੱਡੀ ਦਲੇਰੀ ਆ ਹਾਂਜੀ ਸਾਨੂੰ ਇਸ ਵਿੱਚ ਝਿਜਕਣਾ ਨਹੀਂ ਚਾਹੀਦਾ ਬਿਲਕੁਲ ਬਿਲਕੁਲ ਜਦੋਂ ਬੰਦਾ ਬਦਲਦਾ ਉਹਦੇ ਵਿਚਾਰਧਾਰਾ ਬਦਲਦੀ ਹੈ ਹਾਂਜੀ ਬਿਲਕੁਲ ਹਾਂਜੀ ਅਗਲਾ ਜੋ ਕੁਐਸਚਨ ਹੈ ਆਪ ਜੀ ਨੇ ਜ਼ਿਕਰ ਕੀਤਾ ਵੀ ਆਪ ਐਜ਼ ਐਨ ਐਕਟਿੰਗ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਵਿੱਚ ਰਹੇ ਹੋ ਇਹ ਕਦੋਂ ਅਤੇ ਕਿਵੇਂ ਸੁਭਾਗ ਪ੍ਰਾਪਤ ਹੋਇਆ ਆਪ ਨੂੰ ਕਿਉਂਕਿ ਜਿਨ੍ਹਾਂ ਦਿਨਾਂ ਦੇ ਵਿੱਚ ਦਾਸ ਜੀ ਨੂੰ ਜਿਸ ਤੱਕ ਇਨਫੋਰਮੇਸ਼ਨ ਹੈ ਵੀ ਆਪ ਉੱਥੋਂ ਦੇ ਐਕਟਿੰਗ ਹੈੱਡ ਗ੍ਰੰਥੀ ਸੀ ਉਸ ਟਾਈਮ 'ਤੇ ਹਾਲਾਤ ਬਹੁਤ ਖਰਾਬ ਸਨ ਅਤੇ ਬਹੁਤ ਘੱਟ ਸ਼ਖਸੀਅਤਾਂ ਸਨ ਜਿਹੜੀਆਂ ਹਿੰਮਤ ਕਰਦੀਆਂ ਸਨ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਹੈੱਡ ਗ੍ਰੰਥੀ ਜਾਂ ਐਕਟਿੰਗ ਹੈੱਡ ਗ੍ਰੰਥੀ ਜਾਂ ਜਥੇਦਾਰ ਲੱਗਣਾ ਜਿਵੇਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਵੀ ਉਹਨਾਂ ਦਿਨਾਂ ਦੇ ਵਿੱਚ ਉੱਥੇ ਰਹੇ ਨੇ ਮੇਰੇ ਨਾਲ ਸਨ ਹਾਂਜੀ ਅਤੇ ਇਹ ਉਸ ਟਾਈਮ ਦੇ ਹਾਲਾਤਾਂ ਬਾਰੇ ਅਤੇ ਇਹ ਕਿਵੇਂ ਆਪ ਜੀ ਦੇ ਸੁਭਾਗ ਬਣਿਆ ਐਜ਼ ਐਨ ਐਕਟਿੰਗ ਹੈੱਡ ਗ੍ਰੰਥੀ ਵਿਚਰਨ ਦਾ ਉੱਥੇ ਇਹ ਇਸ ਤਰ੍ਹਾਂ ਕਿ ਕਾਲਜ ਵਿੱਚੋਂ ਵਿੱਦਿਆ ਲੈਣ ਉਪਰੰਤ ਹਾਂਜੀ 1976 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਨੂੰ ਭੇਜਿਆ ਸੀ ਸ਼੍ਰੀ ਗੁਰੂ ਸਿੰਘ ਸਭਾ 19D ਚੰਡੀਗੜ੍ਹ ਠੀਕ ਹੈ ਉਸ ਵੇਲੇ ਦੀ ਮੁੱਖ ਉਹ ਸਿੰਘ ਸਭਾ ਸੀ ਅਤੇ ਚੰਡੀਗੜ੍ਹ ਖੇਤਰ ਵਿੱਚ ਰਾਜਸੀ ਖੇਤਰ 'ਚ ਪ੍ਰਚਾਰ ਦਾ ਮੁੱਖ ਕੇਂਦਰ ਸੀ ਅਤੇ ਉਸ ਵੇਲੇ ਮੇਰੀ ਉਮਰ ਵੀ ਕੋਈ 22 ਸਾਲ ਦੀ ਸੀ ਠੀਕ ਹੈ ਪਰ ਉੱਥੇ ਬਹੁਤ ਐਜੂਕੇਟਡ ਲੋਕ ਸਨ ਕੋਈ ਜਨਰਲ ਕਰਨਲ ਰਿਟਾਇਰ ਜੱਜ ਅਤੇ ਸਾਰੇ ਐਜੂਕੇਟਡ ਲੋਕ ਸਨ ਅਤੇ ਮੈਂ ਤਾਂ ਅਜੇ ਕਾਲਜ ਵਿੱਚ ਨਿਕਲਿਆ ਸਾਂ ਇਹ ਗੱਲ ਮੈਂ ਤੁਹਾਡੇ ਸਾਂਝੀ ਕਰਨਾ ਚਾਹੁੰਦਾ ਤਾਂ ਕਿ ਮੇਰੇ ਨੌਜਵਾਨ ਵੀਰਾਂ ਨੂੰ ਪ੍ਰਬੰਧਕ ਸੱਜਣਾਂ ਨੂੰ ਵੀ ਇਸ ਬਾਰੇ ਸੋਝੀ ਹੋਵੇ ਕਹਿਣ ਲੱਗੇ ਬਚੂੰਗੜਾ ਜਿਹਾ ਲੈ ਆਉਂਦਾ ਤੁਸੀਂ ਹਾਂਜੀ ਇਹ ਕੀ ਕਰੇਗਾ ਠੀਕ ਹੈ ਕੁਝ ਦਿਨਾਂ ਬਾਅਦ ਜਦੋਂ ਉਹਨਾਂ ਨੇ ਗੁਰਮਤਿ ਦੀ ਵਿਆਖਿਆ ਸੁਣੀ ਜਿਸ ਢੰਗ ਨਾਲ ਸੱਚੇ ਪਾਤਸ਼ਾਹ ਨੇ ਸੋਝੀ ਬਖਸ਼ੀ ਸੀ ਹਾਂਜੀ ਉਹ ਕੁਝ ਟਿਕੇ ਹਾਂਜੀ ਸੰਤੁਸ਼ਟੀ ਆਈ ਕੋਈ ਸੰਤੁਸ਼ਟੀ ਆਈ ਹਾਂਜੀ ਅਤੇ ਇਸ ਬਹਾਨੇ ਮੈਨੂੰ ਪੜ੍ਹਨ ਦਾ ਵੀ ਬਹੁਤ ਲਾਭ ਹੋਇਆ ਮੈਂ ਫਿਕਰ ਨਾ ਪੜ੍ਹਦਾ ਸਾਂ ਕਿਉਂਕਿ ਪੰਗਾ ਵੱਡੇ ਅਹੁਦਿਆਂ ਨਾਲ ਪੈਂਦਾ ਸੀ ਬੜੇ ਬਹੁਤ ਐਜੂਕੇਟਡ ਲੋਕ ਸਨ ਬੜੇ ਚਤਨ ਸਨ ਹਾਂਜੀ ਅਤੇ ਇੱਕ ਦਿਹਾੜੇ ਸੈਕਟਰੀ ਕਹਿਣ ਲੱਗਾ ਬੜਾ ਸਿਆਣਾ ਸੀ ਉਹ ਕਹਿੰਦਾ ਕਿ ਹੁਣ ਮੈਨੂੰ ਸੰਤੁਸ਼ਟੀ ਹੈ ਕਿ ਤੁਸੀਂ ਸਾਰੇ ਪ੍ਰਸੰਨ ਹੋ ਪਰ ਇੱਕ ਗੱਲ ਯਾਦ ਰੱਖੋ ਜੇ ਨੌਜਵਾਨਾਂ ਨੂੰ ਅਸੀਂ ਸਟੇਜ 'ਤੇ ਥਾਂ ਨਹੀਂ ਦੇਵਾਂਗੇ ਤਾਂ ਬੁੱਢੇ ਕਿੱਥੋਂ ਆ ਜਾਣਗੇ ਬਿਲਕੁਲ ਕੋਈ ਸ਼ੱਕ ਨਹੀਂ ਇਸ ਗੱਲ 'ਤੇ ਹਾਂ ਖੈਰ ਉੱਥੇ ਮੈਂ 5 ਸਾਲ ਸੇਵਾ ਨਿਭਾਈ 76 ਤੋਂ ਲੈ ਕੇ 81 ਤੱਕ ਅਤੇ 81 ਵਿੱਚ ਮੈਨੂੰ ਲੈ ਆਏ ਸ਼੍ਰੀ ਗੁਰੂ ਸਿੰਘ ਸਭਾ ਸਬਜ਼ੀ ਮੰਡੀ ਲੁਧਿਆਣਾ ਮੱਠ ਤਾਰਾ ਸਮੋਰੀਅਲ ਕਾਲਜ ਇਹ ਲੁਧਿਆਣਾ ਜਿਹੜਾ ਨਾ ਇਹ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ ਔਰ ਅਜੇ ਤੱਕ ਵੀ ਉਹ ਰਾਜਸੀ ਤੌਰ 'ਤੇ ਧਾਰਮਿਕ ਤੌਰ 'ਤੇ ਸਮਝ ਲਓ ਇੱਕ ਤਰ੍ਹਾਂ ਦਾ ਸਿੱਖੀ ਪ੍ਰਚਾਰ ਦਾ ਕੇਂਦਰ ਜਿਹਾ ਬਣਿਆ ਹੋਇਆ ਹਾਂਜੀ ਬਹੁਤ ਹੈ ਉੱਥੇ ਬਹੁਤ ਹੈ ਉੱਥੇ ਮੈਨੂੰ ਮੌਕਾ ਮਿਲਿਆ ਸੇਵਾ ਨਿਭਾਉਣ ਦਾ ਠੀਕ ਹੈ ਖਾਸ ਕਰਕੇ ਗ੍ਰੰਥੀ ਸਿੰਘਾਂ ਦੀ ਠੀਕ ਹੈ ਇਹ ਕੇਂਦਰੀ ਜਮਾਤ ਕਾਇਮ ਕੀਤੀ ਗੁਰਮਤਿ ਗ੍ਰੰਥੀ ਸਭਾ ਠੀਕ ਹੈ
ਉਸ ਵਿੱਚ ਵੀ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਹਾਂਜੀ, ਉਹਦੇ ਦਰਮਿਆਨ ਅਸੀਂ ਹਰੇਕ ਪੰਥਕ ਮੋਰਚੇ 'ਚ ਭਾਗ ਲੈਂਦੇ ਰਹੇ। ਹਾਂਜੀ, ਮਹਾਰਾਜ ਮਿਹਰ ਹੋਈ ਹੈ ਕਿ ਮੈਂ ਕੇਵਲ ਐਜ ਏ ਗ੍ਰੰਥੀ ਨਹੀਂ ਵਿਚ ਰਿਹਾ, ਹਾਂਜੀ ਮੈਂ ਸਿਪਾਹੀ ਦੇ ਰੂਪ ਵਿੱਚ ਵੀ ਸੇਵਾ ਨਿਭਾਈ। ਬਿਲਕੁਲ, ਉਹਦਾ ਸਿੱਟਾ ਸੀ ਕਿ ਜਿਹੜੇ ਸਾਡੇ ਉਸ ਵੇਲੇ ਦੇ ਪੰਥਕ ਆਗੂ ਸਨ ਉਹਨਾਂ ਅੰਦਰ ਕੁਝ ਸਿੱਖੀ ਸਪਿਰਿਟ ਵੀ ਸੀ। ਬਿਲਕੁਲ, ਜਿਵੇਂ ਅੱਜ ਅਸੀਂ ਪੰਥ ਲਈ ਕੋਈ ਕਰ ਗੁਜ਼ਰਨਾ ਚਾਹੁੰਦੇ ਸਨ ਉਹ ਲੋਕ। ਬਿਲਕੁਲ, ਹੁਣ ਤੇ ਅਕਾਲੀ ਦਲ ਰਿਹਾ ਨਹੀਂ। ਹਾਂਜੀ ਬਿਲਕੁਲ, ਉਹਨਾਂ ਅੰਦਰ ਜੋ ਪੰਥਕ ਸਪਿਰਿਟ ਖਤਮ ਹੋ ਗਈ, ਵੱਡਾ ਦੁੱਖ ਇਹ ਹੋ ਰਿਹਾ। ਹਾਂਜੀ, ਵੱਡਾ ਨੁਕਸਾਨ ਸਾਨੂੰ ਇਹ ਹੋ ਰਿਹਾ ਕਿ ਪੰਜਾਬ ਵਿੱਚੋਂ ਜਿਹੜੀ ਪੰਥਕ ਸਪਿਰਿਟ ਸੀ ਨਾ, ਪੰਥਕ ਜਜ਼ਬਾ ਸੀ, ਉਹ ਜਾਂਦਾ ਰਿਹਾ। ਔਰ ਉਹਨਾਂ ਲੋਕਾਂ ਦੇਖਿਆ ਵੀ ਪੰਥਕ ਖੇਤਰ ਵਿੱਚ ਹਰ ਸਰਗਰਮੀ ਵਿੱਚ ਭਾਵੇਂ ਉਹ ਹੈਗਾ ਸੀ ਰਸਤਾ ਰੋਕੂ ਅੰਦੋਲਨ, ਭਾਵੇਂ ਰੇਲ ਰੋਕੂ ਅੰਦੋਲਨ, ਹੈ ਕੁਝ ਵੀ ਹੈ, ਅਸੀਂ ਹਰੇਕ ਖੇਤਰ 'ਚ ਵੱਧ ਚੜ੍ਹ ਕੇ ਹਿੱਸਾ ਲਿਆ। ਠੀਕ ਹੈ, ਡੰਗਾਂ ਵੀ ਖਾਧੀਆਂ, ਜੇਲ੍ਹਾਂ ਵੀ ਕੱਟੀਆਂ। ਇਸ ਕਰਕੇ ਪੰਥਕ ਖੇਤਰ ਵਿੱਚ ਇਸ ਪੱਖੋਂ ਵੀ ਆਦਰ ਮਾਣ ਮਿਲਿਆ, ਜੋ ਅਸੀਂ ਮੈਂ ਇਸ ਪੱਖੋਂ ਸੰਤੁਸ਼ਟ ਹਾਂ, ਜਿੰਨਾ ਮੈਨੂੰ ਸਨਮਾਨ ਮਿਲਿਆ, ਸਤਿਕਾਰ ਮਿਲਿਆ। ਅਤੇ ਪਹਿਲਾਂ ਨਿਯੁਕਤੀ ਹੋਈ ਸੀ ਮੇਰੀ 1983 ਵਿੱਚ। ਠੀਕ ਹੈ ਜੀ, ਐਜ਼ ਐਨ ਐਕਟਿੰਗ ਹੈਡ ਗ੍ਰੰਥੀ। ਠੀਕ ਹੈ, ਪਰ ਉਸ ਵੇਲੇ ਮੈਂ ਗਿਆ ਨਹੀਂ ਸਾਂ। ਹਾਂਜੀ, ਉਹ ਜਾਣ ਦਾ ਕਾਰਨ ਕੁਝ ਜਿਹੜੀਆਂ ਲੁਧਿਆਣੇ ਦੀਆਂ ਸਿੱਖ ਸੰਸਥਾਵਾਂ ਸਨ ਉਹਨਾਂ ਨੇ ਰੋਕਿਆ ਕਿ ਨਹੀਂ ਜਾਣਾ ਅੱਜ, ਅਤੇ ਮੈਂ ਕਿਵੇਂ ਮੰਗ ਲਈ। ਹੋਇਆ ਇਹ ਕਿ 1988 ਵਿੱਚ ਹਾਂਜੀ ਦਾਸ ਉੱਥੇ ਸੇਵਾ 'ਚ ਪਹੁੰਚਿਆ। ਠੀਕ ਹੈ, ਪਰ ਜਿਹੜਾ ਕਾਰਨ ਹੈ ਨਾ ਉਹ ਪੰਥ ਨੂੰ ਵਧਾਉਣਾ ਚਾਹੀਦਾ ਹੈ। ਜਿਸ ਅਵਸਥਾ 'ਚ ਗਏ ਸੀ ਉਹ ਇੱਕ ਚੈਲੰਜ ਸੀ, ਕਿਉਂਕਿ ਉਸ ਵੇਲੇ ਦਾ ਮਾਹੌਲ ਇਸ ਤਰ੍ਹਾਂ ਸਾਲ ਸੀ ਕਿ ਸਾਰੇ ਜਿਹੜੇ ਲੀਡਰ ਸਨ ਉਹ ਜੇਲ੍ਹਾਂ ਵਿੱਚ ਸਨ। ਹਾਂਜੀ, ਸਰਕਾਰ ਵੱਲੋਂ ਜਿਹੜਾ ਅਟੈਕ ਹੋਇਆ ਉਹ ਸਾਡੀਆਂ ਕੇਂਦਰੀ ਸੰਸਥਾਵਾਂ ਨੂੰ ਤਹਿਸ਼ ਨਹਿਸ਼ ਕਰਨ ਵਾਸਤੇ ਸੀ। ਹਾਂਜੀ, ਹਕੀਕਤ ਇਹ ਹੈ। ਬਿਲਕੁਲ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਾਂਜੀ ਸ਼੍ਰੋਮਣੀ ਅਕਾਲੀ ਦਲ, ਹਾਂਜੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ, ਠੀਕ, ਇਹਨਾਂ ਸੰਸਥਾਵਾਂ ਨੂੰ ਤਹਿਸ਼ ਨਹਿਸ਼ ਕਰਨ ਵਾਸਤੇ ਸਾਰਾ ਅਮਲਾ ਸੀ ਉਹ, ਔਰ ਬਹੁਤ ਹੱਦ ਤੱਕ ਉਹ ਸਫਲ ਹੋਏ ਨੇ। ਗੱਲ ਇਮਾਰਤਾਂ ਦੀ ਨਹੀਂ ਹੁੰਦੀ, ਗੱਲ ਸੰਸਥਾਵਾਂ ਨੂੰ ਸਿਧਾਂਤਕ ਤੌਰ 'ਤੇ ਜਿਹੜਾ ਖੋਰਾ ਲਾਉਣਾ ਨਾ, ਬਿਲਕੁਲ ਉਹ ਵਧੇਰੇ ਨੁਕਸਾਨਦਾਈ ਹੈ। ਠੀਕ ਹੈ, ਮੈਂ ਤਾਂ ਸੇਵਾ ਨਿਭਾ ਰਿਹਾ ਸਾਂ, ਅਚਾਨਕ ਇੱਕ ਦਿਹਾੜੇ ਸੁਨੇਹਾ ਆਇਆ ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਦਾ ਕਿ ਉਸ ਵੇਲੇ ਇਹ ਜਥੇਦਾਰ ਸਨ, ਸ੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਸੀ। ਠੀਕ ਹੈ, ਅਤੇ ਇਹਨਾਂ ਕੋਠੀ ਆਪਣੀ ਬੁਲਾਇਆ। ਹਾਂਜੀ, ਅਤੇ ਮੈਂ ਮੈਸੇਜ ਮਿਲਣ 'ਤੇ ਹਾਜ਼ਰ ਹੋ ਗਿਆ, ਕਿਉਂਕਿ ਅਸੀਂ ਮੁੜ ਤੋਂ ਹੀ ਉਹਨਾਂ ਦਾ ਬਹੁਤ ਸਨਮਾਨ ਕਰਦੇ ਹਾਂ, ਵਿਚਾਰਧਾਰਕ ਸਾਡੀ ਸਾਂਝ ਰਹੀ ਹੈ। ਤੁਸੀਂ ਪਿੱਛੇ ਵੀ ਇਕੱਠੇ ਵਿਚਰੇ ਜੀ, ਇੱਥੋਂ ਤੱਕ ਕਿ ਜਦੋਂ ਜੇਲ੍ਹ 'ਚ ਕੋਈ ਮੁਲਾਕਾਤ ਕਰਨ ਲਈ ਨਹੀਂ ਜਾਂਦਾ, ਹਾਂਜੀ ਅਸੀਂ ਉਸ ਵੇਲੇ ਵੀ ਜਥੇਬੰਦਕ ਤੌਰ 'ਤੇ ਵਿਰੋਧ ਵੀ ਕੀਤਾ, ਸਰਕਾਰ 'ਤੇ ਪ੍ਰੈਸ਼ਰ ਲਾਉਣ ਦੀ ਕੋਸ਼ਿਸ਼ ਕੀਤੀ ਵੀ ਨਜਾ ਕੀਤਾ ਜਾਏ, ਔਰ ਮੁਲਾਕਾਤ ਕਰਨ ਵੀ ਜਾਂਦੇ ਰਹੇ। ਠੀਕ, ਖੈਰ ਇਹਨਾਂ ਨੇ ਮੈਨੂੰ ਬੁਲਾਇਆ ਘਰ, ਅਤੇ ਮੈਂ ਘਰ ਪਹੁੰਚਿਆ ਅਤੇ ਉੱਥੇ ਸਰਦਾਰ ਮੰਡੀ ਸਿੰਘ ਕਲਕੱਤਾ ਵੀ ਸਨ। ਹਾਂਜੀ, ਅਤੇ ਕਹਿਣ ਲੱਗੇ ਜਾਚਕ ਜੀ ਤੁਹਾਡੀ ਸੇਵਾ ਦੀ ਲੋੜ ਪੈ ਗਈ ਹੈ, ਆਹ ਸਮੱਸਿਆ। ਮੈਂ ਕਿਹਾ ਸਮੱਸਿਆ ਕੀ ਹੈ? ਕਹਿਣ ਲੱਗੇ ਕਿ ਕਲਕੱਤਾ ਜੀ ਉਹਨਾਂ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਅਤੇ ਬੋਰਡ ਬਣਾਇਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਸ਼੍ਰੋਮਣੀ ਜਮਾਤ ਹੈ, ਪ੍ਰਮੁੱਖ ਸੰਸਥਾ ਹੈ, ਇਸਦਾ ਸਾਨੂੰ ਬਹੁਤ ਲਾਭ ਵੀ ਹੋਇਆ ਔਰ ਇਸ ਨੂੰ ਸੁਰਜੀਤ ਰੱਖਣਾ ਹੈ, ਕਾਇਮ ਰੱਖਣਾ ਹੈ। ਠੀਕ ਹੈ, ਸਾਡੀ ਜਥੇਬੰਦਕ ਸ਼ਕਤੀ ਦਾ ਕੇਂਦਰ ਬਣਿਆ ਹੋਇਆ ਅਤੇ ਇਹਨੂੰ ਤੋੜ ਕੇ ਭੰਗ ਕਰਕੇ ਅਤੇ ਬੋਰਡ ਬਣਾਇਆ ਜਾ ਰਿਹਾ। ਹਾਂਜੀ, ਸ਼ਾਇਦ ਤੁਹਾਨੂੰ ਪਤਾ ਹੋਵੇ ਉਸ ਤੋਂ ਇੱਕ ਦਿਨ ਪਹਿਲਾਂ ਹੀ ਜੇਲ੍ਹ ਵਿੱਚੋਂ ਬਿਆਨ ਦੇ ਕੇ ਪ੍ਰਕਾਸ਼ ਸਿੰਘ ਬਾਦਲ ਜੀ ਅਤੇ ਜਹਦਰ ਗੁਰਚਰਨ ਸਿੰਘ ਟੌੜਾ ਉਹਨਾਂ ਨੇ ਐਲਾਨ ਕੀਤਾ ਕਿ ਟੌੜਾ ਜੀ ਪ੍ਰਧਾਨ ਸਨ ਉਸ ਵੇਲੇ ਐਸ ਡੀ ਪੀ ਸੀ। ਠੀਕ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਜਿੰਨੇ ਜਥੇਦਾਰ ਨੇ ਨਿਯੁਕਤ ਕੀਤੇ ਬਣਾਏ ਜਥਾ ਹੈਡਗੰਤੀ ਸਮੇਤ ਅਸੀਂ ਦਰਬਾਰ ਸਾਹਿਬ ਦੇ ਸਾਰੇ ਹਟਾਉਂਦੇ ਹਾਂ, ਇਹਨਾਂ ਸੇਵਾ ਮੁਕਤ ਕਰਦੇ ਹਾਂ। ਅਸਲ ਵਿੱਚ
ਜਦੋਂ ਭਾਈ ਜਸਵੀਰ ਸਿੰਘ ਜੀ ਰੋਡੇ ਜਹਿਦਰ ਬਣ ਕੇ ਆਏ, ਅਸੀਂ ਸਾਰਾ ਸਨਮਾਨ ਕੀਤਾ। ਜੀ ਆਇਆਂ ਕਹਿਣ ਵਿੱਚ ਅਸੀਂ ਸਭ ਤੋਂ ਮੂਹਰੇ ਸਾਂ ਲੁਧਿਆਣੇ 'ਚ। ਠੀਕ ਹੈ, ਸਾਨੂੰ ਬੜੀਆਂ ਉਮੀਦਾਂ ਸਨ। ਅਤੇ ਉਹਨਾਂ ਨੇ ਆਣ ਕੇ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਬੰਦੂਕ ਦੀ ਨੋਕ 'ਤੇ ਜੋ ਪੰਥ ਪ੍ਰਵਾਨਿਤ ਮਰਿਆਦਾ ਚੱਲ ਰਹੀ ਸੀ, ਹਾਂਜੀ, ਜੋ ਵੀ ਉੱਥੇ ਪੰਥ ਪ੍ਰਵਾਨਿਤ ਮਰਿਆਦਾ ਉੱਥੇ ਤੇ ਅਜੇ ਤੱਕ ਲਾਗੂ ਨਹੀਂ ਹੋਈ, ਹਾਂਜੀ, ਜੇ ਉੱਥੇ ਹੋ ਜਾਂਦੀ ਤੇ ਕਿਸੇ ਨੂੰ ਹੌਸਲਾ ਨਹੀਂ ਸੀ ਪੈਣਾ, ਹਾਂਜੀ, ਕਿਸੇ ਨੂੰ ਇਹ ਕਿਸੇ ਦੀ ਹਿੰਮਤ ਨਹੀਂ ਸੀ ਪੈਣੀ ਬਿਲਕੁਲ ਕਿ ਉਹਦਾ ਕੋਈ ਉਲੰਘਣ ਕਰ ਸਕਦਾ। ਅਸੀਂ ਆਪਣੇ ਕੇਂਦਰ 'ਤੇ ਅਜੇ ਤੱਕ ਲਾਗੂ ਸਹੀ ਅਰਥਾਂ 'ਚ ਨਹੀਂ ਕਰ ਸਕੇ। ਹਾਂਜੀ, ਮੈਂ ਤੁਹਾਡੇ ਇਸ ਕੁਐਸਚਨ ਦੇ ਵਿੱਚ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ। ਪੰਥ ਪ੍ਰਵਾਨਿਤ ਮਰਿਆਦਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਖਾਸ ਕਰਕੇ ਜਿਹੜੇ ਸੰਪਰਦਾਇਕ ਸੋਚ ਵਾਲੇ ਸਾਡੇ ਸੱਜਣ ਨੇ, ਉਹ ਹਮੇਸ਼ਾ ਇੱਕ ਗੱਲ ਜਿਹੜੀ ਆਪਣੇ ਵੱਲੋਂ ਪੋਜ਼ਿਟਿਵ ਪੁਆਇੰਟ ਲੈ ਕੇ ਚੱਲਦੇ ਆ ਵੀ ਜੀ ਬਾਬਾ ਜਰਨੈਲ ਸਿੰਘ ਇਸ ਮਰਿਆਦਾ ਨੂੰ ਨਹੀਂ ਸਨ ਮੰਨਦੇ, ਬਾਬਾ ਜਰਨੈਲ ਸਿੰਘ ਟਕਸਾਲ ਦੀ ਮਰਿਆਦਾ ਨੂੰ ਮੰਨਦੇ ਸਨ ਅਤੇ ਅਸੀਂ ਜੀ ਬਾਬਾ ਜਰਨੈਲ ਸਿੰਘ ਦੀ ਜਿਹੜੀ ਮਰਿਆਦਾ ਉਹਨੂੰ ਮੰਨਣਾ ਹੈ। ਕੀ ਇਹ ਗੱਲ ਕਿੱਥੋਂ ਤੱਕ ਸੱਚ ਹੈ ਇਹਦੇ ਬਾਰੇ ਸੰਗਤਾਂ ਨੂੰ ਜਾਣਕਾਰੀ? ਮੈਂ ਪਹਿਲਾਂ ਤੁਹਾਨੂੰ ਉਹ ਫਿਰ ਰਹਿ ਜਾਏਗਾ, ਬਹੁਤ ਮਹੱਤਵਪੂਰਨ ਮਸਲਾ ਹੈ। ਹਾਂਜੀ, ਇਹ ਗੱਲ ਆਪਾਂ ਕਰਦੇ ਹਾਂ। ਤਾਂ ਇਸ ਗੱਲ ਜਦੋਂ ਇਹਨਾਂ ਨੇ ਧੱਕੇ ਨਾਲ ਗਿਆਨੀ ਪੂਰਨ ਸਿੰਘ ਦੇ ਰਾਹੀਂ ਸ਼੍ਰੀ ਦਰਬਾਰ ਸਾਹਿਬ ਦੀ ਸਾਰੀ ਮਰਿਆਦਾ ਚੇਂਜ ਕਰ ਦਿੱਤੀ, ਜੋ ਸੰਪਰਦਾਇ ਰਹਿ ਰਾਸ ਸੀ ਡੇਰੇ ਟਕਸਾਲ ਦੀ, ਉਹਨਾਂ ਉੱਥੇ ਪੜ੍ਹਨੀ ਸ਼ੁਰੂ ਕਰ ਦਿੱਤੀ ਰੇਲ ਵਗੈਰਾ। ਹਾਂਜੀ, ਇਸ ਗੱਲ ਦਾ ਬਹੁਤ ਸੂਝਵਾਨ ਲੋਕਾਂ ਅੰਦਰ ਜਿਹੜੇ ਪੰਥ ਅਗਦੀ ਸਨ ਜਾਂ ਬੁੱਧੀ ਵਰਗ ਸੀ, ਉਹਨੇ ਬੁਰਾ ਮਨਾਇਆ। ਠੀਕ, ਕਿਉਂਕਿ ਪੰਥਕ ਫੈਸਲੇ ਨਾਲ ਤੁਸੀਂ ਰਹਿਤ ਮਰਿਆਦਾ ਵਿੱਚ ਕੋਈ ਤਬਦੀਲੀ ਕਰ ਲੈਂਦੇ ਹੋ, ਸਾਰੀ ਸਮੁੱਚੀਆਂ ਜਥੇਬੰਦੀਆਂ ਦੀ ਰਾਏ ਅਨੁਸਾਰ ਜਿਸ ਤਰ੍ਹਾਂ ਇਹ ਤਿਆਰ ਹੋਈ ਜਿਸ ਤਰੀਕੇ ਨਾਲ ਤਿਆਰ ਹੋਈ ਬਿਲਕੁਲ, ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਹਾਂਜੀ, ਪਰ ਕੋਈ ਤੌਸ ਨਾਲ ਜਾਂ ਇੱਕ ਵਿਅਕਤੀ ਆਪਣੀ ਮਰਜ਼ੀ ਕਰੇ ਇੱਕ ਮੁੱਦਾ ਬਿਲਕੁਲ ਇਹ ਯੋਗ ਨਹੀਂ ਹੈ, ਇਸ ਨੂੰ ਕੋਈ ਵੀ ਲਾਇਕ ਨਹੀਂ ਕਰੇਗਾ। ਬਿਲਕੁਲ, ਇਹ ਗੱਲ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਜਿੰਨੇ ਜਥੇਦਾਰ ਸਨ ਆਪਣੀ ਮਰਜ਼ੀ ਨਾਲ ਸਾਰੇ ਥਾਪ ਦਿੱਤੇ, ਕੋਈ ਸ਼੍ਰੋਮਣੀ ਕਮੇਟੀ ਨੇ ਡਰਦੀ ਨੇ ਪ੍ਰਵਾਨ ਕਰ ਲਿਆ, ਨਿਯੁਕਤ ਕਰ ਦਿੱਤੇ ਆਪੇ ਹੀ, ਕੇਸਗੜ੍ਹ ਸਾਹਿਬ ਦਾ ਵੀ, ਦਮਦਮਾ ਸਾਹਿਬ ਦਾ ਵੀ, ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਹੈੱਡ ਗ੍ਰੰਥੀ ਵੀ, ਸ਼੍ਰੀ ਦਰਬਾਰ ਸਾਹਿਬ ਦਾ ਜੰਮੂ ਗ੍ਰੰਥੀ ਪੰਡਿਤ ਖੁਸ਼ੀਤ ਸਿੰਘ ਲਾ ਦਿੱਤੇ ਗਏ, ਅਤੇ ਭਾਈ ਮੋਹਨ ਸਿੰਘ ਜੀ ਉਹਦਾ ਹੈੱਡ ਗ੍ਰੰਥੀ ਸਾਨੂੰ ਲੜਦਾ ਵਿਚਾਰਾ ਉਹ ਕਨੇਡਾ ਆ ਗਿਆ। ਠੀਕ ਹੈ, ਮੈਨੂੰ ਦੱਸਿਆ ਹੈ, ਮੈਨੂੰ ਕਿਹਾ ਕਿ ਇਹ ਕਾਰਨ ਹੋਇਆ ਕਿ ਸਰਕਾਰ ਵੱਲੋਂ ਜਿਹੜਾ ਬਾਬਾ ਜਰਨੈਲ ਸਿੰਘ ਜੀ ਪਿੰਡਾਂ ਵਾਲਿਆਂ ਦਾ ਭਰਾ ਸਨ ਸਰਦਾਰਾ ਚਰਨ ਸਿੰਘ ਰੋਡੇ, ਉਹਨੂੰ ਬਣਾਇਆ ਜਾ ਰਿਹਾ ਸੀ ਬੋਰਡ ਦਾ ਚੇਅਰਮੈਨ। ਠੀਕ, ਜਲੰਧਰ ਦਾ ਇੱਕ ਮੈਂਬਰ ਸੀ SGP ਸੀ ਸਤਨਾਮ ਸਿੰਘ, ਸ਼ਾਇਦ ਮੈਂ ਭੁੱਲਦਾ ਹੋਣਾ ਉਹ ਨਾਂ, ਨਾ ਭੁੱਲਦਾ ਵਾਂ, ਉਹਨੂੰ ਮਾਰ ਦਿੱਤਾ ਗਿਆ ਸੀ ਬਾਅਦ ਵਿੱਚ। ਠੀਕ, ਉਹਨੂੰ ਸੈਕਟਰੀ ਬਣਾਇਆ ਜਾ ਰਿਹਾ ਸੀ, ਅਤੇ ਇਹ ਸਰਕਾਰ ਨੇ ਚੋਗਾ ਸੁੱਟਿਆ ਸੀ ਕਿ ਜਿਹੜਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਜਿਹੜੇ ਸ਼ਹੀਦ ਹੋਏ, ਠੀਕ ਹੈ, ਉਹ ਗਿਆਨੀ ਕਰਤਾਰ ਸਿੰਘ ਜੀ ਜਿਹੜੇ ਬਾਬਾ ਜਰਨੈਲ ਸਿੰਘ ਤੋਂ ਪਹਿਲਾਂ ਉਹਨਾਂ ਦੇ ਬੇਟੇ ਸਨ, ਅਤੇ ਭਾਈ ਮਨਜੀਤ ਸਿੰਘ ਉਹਦਾ ਛੋਟਾ ਭਰਾ ਸੀ, ਭਾਈ ਮਨਜੀਤ ਸਿੰਘ ਉਸ ਵੇਲੇ ਮੰਜਰ ਸਿੰਘ ਸ਼੍ਰੀ ਦਰਬਾਰ ਸਾਹਿਬ ਲਗਾਏ ਹੋਏ। ਠੀਕ ਹੈ, ਇਹ ਜਦੋਂ ਜੋਧਪੁਰ ਜੇਲ੍ਹ ਵਿੱਚ ਸਨ, ਅਤੇ ਭਾਈ ਮਨਜੀਤ ਸਿੰਘ ਬਾਰੇ ਉਹਨਾਂ ਕਿਹਾ ਵੀ ਇਹਨੂੰ ਅਸੀਂ ਚੋਣਾਂ ਦੇ ਮੁੱਖ ਮੰਤਰੀ ਬਣਾ ਦਾਂਗੇ। ਇਸ ਢੰਗ ਨਾਲ ਉਹਨਾਂ ਨੇ ਮਤਲਬ ਅੰਦਰ ਖਾਤੇ ਉਹਨਾਂ ਨੇ ਮਿਲਾ ਲਿਆ ਸੀ, ਪਹਿਲਾਂ ਸਰਕਾਰ ਨੇ ਨਾਲ ਮਿਲਾ ਲਿਆ ਸੀ, ਇਹ ਨੀਅਤ ਹੋ ਗਿਆ ਸੀ ਪੱਕਾ। ਠੀਕ ਹੈ, ਹੋਇਆ ਇਹ ਕਿ ਜਿਹੜੀ ਧਿਰ ਟਕਸਾਲ ਵਿਖੇ ਭਾਵ ਜੋ ਡੇਰਾ ਮਹਿਤਾ ਚੌਂਕ ਉੱਥੇ ਕਾਬਜ ਸੀ, ਠੀਕ ਹੈ, ਬਾਬਾ ਠਾਕੁਰ ਸਿੰਘ ਨੂੰ ਮੁਖੀ ਬਣਾ ਕੇ, ਐਕਟਿੰਗ ਮੁਖੀ ਬਣਾ ਕੇ ਜਿਹੜੀ ਧਿਰ ਕਾਬਜ ਸੀ ਉਹਨੂੰ ਪਤਾ ਚੱਲ ਗਿਆ ਇਸ ਸਕੀਮ ਦਾ। ਉਹ ਡਰ ਗਏ ਕਿ ਜੇ ਰੋਡੇ ਪਰਿਵਾਰ ਨਾਲ ਸ਼ਕਤੀਸ਼ਾਲੀ ਹੋ ਗਿਆ ਵੀ ਚੇਅਰਮੈਨ ਉਹਨਾਂ ਦਾ ਬਣ ਗਿਆ, ਅਤੇ ਉਹਨਾਂ ਇੱਥੋਂ ਦਾ ਮੁਖੀ ਵੀ ਜਿਹੜਾ ਆਪਣੀ ਮਰਜ਼ੀ ਨਾਲ ਬਣਾਉਣਾ, ਟਕਸਾਲ ਦਾ ਮੁਖੀ ਜਿਹੜਾ, ਹਾਂਜੀ, ਉਹ ਬਣਾ ਰਹੇ ਸਨ ਆਪਣਾ, ਕਿਉਂਕਿ ਭਾਈ ਮਨਜੀਤ ਸਿੰਘ ਦਾ ਭਰਾ ਲੱਗਦੇ ਨੇ ਭਾਈ ਰਾਮ ਸਿੰਘ ਜੀ, ਠੀਕ ਹੈ, ਮੇਰੇ ਨਾਲ ਸੇਵਾ ਨਿਭਾ ਰਹੇ ਸਨ ਉਸ ਵੇਲੇ, ਇਹਨਾਂ ਨੂੰ ਉਹਨਾਂ ਨੇ ਮੁਖੀ ਬਣਾ ਦਿੱਤਾ। ਹੁਣ ਵੀ ਉਹਨੂੰ ਬਣਾਇਆ SGPC ਵੱਲੋਂ, ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਪਹਿਲਾਂ ਸਾਰੇ ਦਸਤਾਰਾਂ ਉਹਨੂੰ ਦਿੱਤੀਆਂ ਗਈਆਂ, ਠੀਕ, ਅਤੇ ਉਸ ਵੇਲੇ ਬਣਾ ਦੇਣਾ ਸੀ। ਜਿਹੜੀ ਧਿਰ ਉੱਥੇ ਕਾਬਜ਼ ਸੀ ਉਸ ਵੇਲੇ ਉਹਨੂੰ ਫਿਕਰ ਪੈ ਗਿਆ ਵੀ ਇਹ ਸਾਡੇ ਕੋਲ ਸਭ ਕੁਛ ਖੁਸ਼ ਜਾਣਾ, ਠੀਕ, ਅਤੇ ਉਸ ਵੇਲੇ ਜਿਹੜਾ ਉਸ ਵੇਲੇ ਮੁੱਖ ਬਜ਼ਾਰਾ ਸੀ ਜਿਹੜਾ ਵਿਦਵਾਨ ਵੀਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ,
ਸਾਨੂੰ ਸਭ ਕੁਝ ਪਤਾ ਹੈ, ਸਾਨੂੰ ਦੱਸਿਆ ਗਿਆ। ਠੀਕ ਹੈ। ਉਸ ਵਿਅਕਤੀ ਨੇ ਜਾ ਕੇ ਦੱਸਿਆ ਜੇਲ੍ਹ ਵਿੱਚ, ਬੜੈਲ ਜੇਲ੍ਹ ਵਿੱਚ, ਕਿ ਆਹ ਸਕੀਮ ਬਣ ਗਈ ਹੈ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ, ਤੇ ਬੋਰਡ ਬਣ ਰਿਹਾ, ਬੋਰਡ ਬਣਾਇਆ ਜਾਏਗਾ ਤੇ ਆਹ ਉਹਦੇ ਅਹੁਦੇਦਾਰ ਹੋਣਗੇ। ਉਸਨੇ ਸੂਹ ਦੇ ਦਿੱਤੀ, ਭਾਵੇਂ ਉਹਦਾ ਆਪਣਾ ਸਵਾਰਥ ਸੀ, ਪਰ ਫਿਰ ਵੀ ਅਸੀਂ ਧੰਨਵਾਦੀ ਹਾਂ, ਔਰ ਮੈਂ ਧੰਨਵਾਦ ਕੀਤਾ ਵੀ ਉਸ ਸੱਜਣ ਦਾ ਵੀ ਤੂੰ ਸ਼੍ਰੋਮਣੀ ਕਮੇਟੀ ਬਚਾ ਲਈ। ਪਰ ਮੈਂ ਉਹਨਾਂ ਉਸੇ ਰਾਤ ਨੂੰ ਫਿਰ ਟੌੜਾ ਜੀ ਨੇ ਉਹ ਸਾਰੇ ਰੱਦ ਕੀਤੇ ਵੀ ਤੁਹਾਡੀ ਸੇਵਾ ਮੁਕਤ ਉਹਨਾਂ ਦੀ, ਤੇ ਫਿਰ ਇਹ ਭਾਈ ਪ੍ਰੋਫੈਸਰ ਮਨਜੀਤ ਸਿੰਘ ਕਲਕੱਤਾ ਇਹ ਆ ਗਏ ਸਿੰਘ ਸਾਹਿਬ ਕੋਲ। ਸਿੰਘ ਸਾਹਿਬ ਨੇ ਮੈਨੂੰ ਬੁਲਾ ਲਿਆ ਵੀ ਆਹ ਸਮੱਸਿਆ ਵਾ, ਮਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਵੇਲੇ ਕਾਇਮ ਰੱਖਣ ਦਾ, ਅਤੇ ਉਸ ਸਰਕਾਰ ਦੀ ਜਿਹੜੀ ਸਕੀਮ ਉਸ ਨੂੰ ਫੇਲ ਕਰਨ ਦਾ, ਅਤੇ ਤੀਜੀ ਗੱਲ ਜਿਹੜੀ ਪੰਥਕ ਮਰਯਾਦਾ ਨੂੰ ਬਹਾਲ ਕਰਨ ਦਾ। ਠੀਕ ਹੈ। ਇਸ ਲਈ ਇਹ ਚੈਲੰਜ ਵਾ, ਅਤੇ ਤੁਸੀਂ ਨਾਲ ਕਿਹਨੂੰ ਲਾਓਗੇ? ਇੱਕ ਬੰਦਾ ਸਾਨੂੰ ਹੋਰ ਚਾਹੀਦਾ ਸਭ ਤੋਂ ਪਹਿਲਾਂ, ਜਿਹੜਾ ਅਤੇ ਮੈਂ ਸਰਕਾਰ ਮੇਰੇ ਵੀਰ ਗਿਆਨੀ ਕੇਵਲ ਸੋਹਰਾ ਦਾ ਨਾਮ ਲਿਆ, ਇਹਨਾਂ ਨੂੰ ਨਾਲ ਲਿਆ, ਇਸ ਢੰਗ ਨਾਲ ਅਸੀਂ ਉੱਥੇ ਸੇਵਾ ਸੰਭਾਲੀ। ਅਤੇ ਇਸ ਵਿੱਚ ਸੇਵਾ ਸੌਂਪਣ ਵਿੱਚ ਵਧੇਰੇ ਅਜਿਹਾ ਹੱਥ ਵਾ, ਔਰ ਸਿਲੈਕਸ਼ਨ ਵਿੱਚ ਇਹ ਪ੍ਰੋਫੈਸਰ ਦਰਸ਼ਨ ਸਿੰਘ ਜੀ ਹੋਰਾਂ ਦਾ। ਪਰ ਗੱਲ ਹੈ ਵੀ ਇਸ ਮਿਸ਼ਨ ਨੂੰ ਮੁਖਰਾ ਕੇ ਗਏ ਸਾਂ, ਪਰ ਵੋਟ ਨੀਤੀ ਤਹਿਤ ਇਹ ਮਿਸ਼ਨ ਦੀ ਸਫਲਤਾ ਨਾ ਮਿਲੀ। ਹਾਂ, ਮੈਂ ਉਹ ਗੱਲ ਤੁਹਾਨੂੰ ਪੁੱਛ ਰਿਹਾ ਸੀ ਵੀ ਜੇ ਤੁਸੀਂ ਇੰਨੀ ਹਿੰਮਤ ਕਰਕੇ, ਆਪ ਜੀ ਹੋਰਾਂ ਨੇ, ਗਿਆਨੀ ਕੇਵਲ ਸਿੰਘ ਹੋਰਾਂ ਨੇ, ਪ੍ਰੋਫੈਸਰ ਦਰਸ਼ਨ ਸਿੰਘ ਜੀ ਹੋਰਾਂ ਨੇ ਹਿੰਮਤ ਕਰਕੇ ਸ਼੍ਰੋਮਣੀ ਕਮੇਟੀ ਨੂੰ ਬਚਾ ਲਿਆ, ਲੇਕਿਨ ਅੱਜ ਉਹ ਸ਼੍ਰੋਮਣੀ ਕਮੇਟੀ ਦਾ ਬਚੀ ਹੋਈ ਦਾ ਸਾਡੇ ਸਾਨੂੰ ਕੀ ਕੌਮ ਨੂੰ ਫਾਇਦਾ ਹੋਇਆ, ਇਹਦੇ ਬਾਰੇ ਕੀ ਵਿਚਾਰ ਆ? ਫਾਇਦਾ ਸ਼੍ਰੋਮਣੀ ਕੋਈ ਸੰਸਥਾ ਮਾੜੀ ਨਹੀਂ, ਉਹ ਸੰਸਥਾ ਸਭ ਨੇ ਕਾਇਮ ਰੱਖਣੀ ਆ, ਲੋੜ ਆ ਕਿ ਉੱਥੇ ਕੋਈ ਪਰਿਵਰਤਨ ਲਿਆਂਦਾ ਜਾਵੇ, ਕੋਈ ਸੁਧਾਰ ਲਿਆਂਦਾ ਜਾਵੇ। ਠੀਕ ਹੈ। ਉਹਦਾ ਸ਼ੁੱਧੀਕਰਨ ਕਰਨ ਦੀ ਲੋੜ ਹੈ, ਮੈਂ ਪਿੱਛੇ ਇਸ ਬਾਰੇ ਲੇਖ ਵੀ ਲਿਖਿਆ ਸੀ। ਹਾਂਜੀ। ਉਹਦਾ ਸ਼ੁੱਧੀਕਰਨ ਕਰਨ ਦੀ ਲੋੜ ਵਾ, ਸਾਡਾ ਕਿਸੇ ਨਾਲ ਵਿਅਕਤੀਗਤ ਵਿਰੋਧ ਨਹੀਂ ਹੈ। ਠੀਕ ਹੈ। ਨਾ ਕਿਸੇ ਸੰਪਰਦਾਇ ਵੀਰ ਨਾਲ, ਨਾ ਕਿਸੇ ਰਾਜਨੀਤਿਕ ਵੀਰ ਨਾਲ, ਅਸੀਂ ਤਾਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਹੀ ਕਾਰਜ ਉਹ ਹੋਵੇ। ਹੁਣ ਉੱਥੇ ਸਾਰੀ ਜਿਹੜੀ ਵਰਤੋਂ ਰਾਜਨੀਤਿਕ ਤੌਰ 'ਤੇ ਕੀਤੀ ਜਾ ਰਹੀ ਆ। ਠੀਕ ਹੈ। ਆਪਣੀ ਪਾਰਟੀ ਨੂੰ ਕਿਵੇਂ ਮਜ਼ਬੂਤ ਰੱਖਣਾ, ਸਾਰਾ ਜਿਹੜਾ ਪੈਸਾ ਵਾ ਔਰ ਸਾਰੀ ਐਨਰਜੀ ਹੈ ਉੱਧਰ ਲੱਗ ਰਹੀ ਹੈ। ਹਾਂਜੀ, ਮੈਂ ਸ਼ਾਰਟ ਦੇ ਵਿੱਚ, ਕਿਉਂਕਿ ਆਪਣੇ ਕੁਐਸਚਨ ਬਹੁਤ ਨੇ। ਆਪ ਜੀ ਨੇ ਜ਼ਿਕਰ ਕੀਤਾ ਵੀ ਆਪ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਆਪ ਜੀ ਨੇ ਵਿੱਦਿਆ ਪ੍ਰਾਪਤ ਕੀਤੀ। ਮਿਸ਼ਨਰੀ ਜਦੋਂ ਸ਼ਬਦ ਆਮ ਅਸੀਂ ਸੰਪਰਦਾਇ ਵੀਰਾਂ ਦੇ ਕੋਲੋਂ ਸੁਣਦੇ ਹਾਂ, ਉਹ ਇਹਨੂੰ ਬੜੀ, ਇਸ ਸ਼ਬਦ ਨੂੰ ਬੜੀ ਘਿਰਨਾ ਜੀ ਕਰਦੇ ਨੇ ਵੀ ਮਿਸ਼ਨਰੀ ਨੇ ਜੀ, ਇਹਨਾਂ ਦੇ ਲਾਗੇ ਨਾ ਲੱਗੋ ਜੀ, ਮਿਸ਼ਨਰੀ ਨੇ ਇਹ ਤੁਹਾਨੂੰ ਇੱਦਾਂ ਕਰ ਦੇਣਗੇ। ਇਹ ਮਿਸ਼ਨਰੀ ਸ਼ਬਦ ਤੋਂ ਇਹਨਾਂ ਨੂੰ ਘਿਰਨਾ ਕਿਉਂ ਹੈ ਨੀ, ਇਹਦੇ ਬਾਰੇ ਦੱਸੋ। ਇਹ ਮਿਸ਼ਨਰੀ ਸ਼ਬਦ ਦੇ ਪਿੱਛੇ ਕਿਹੜੀ ਇਹੋ ਜਿਹੀ ਚੀਜ਼ ਛੁਪੀ ਹੈ ਜਿਸ ਤੋਂ ਇਹਨਾਂ ਨੂੰ ਘਿਰਨਾ ਹੋ ਜਾਂਦਾ? ਜੇ ਤੁਸੀਂ ਸਿੰਘ ਸਭਾ ਲਹਿਰ ਦਾ ਇਤਿਹਾਸ ਪੜ੍ਹੋ ਨਾ, ਹਾਂਜੀ, ਤੇ ਉਸ ਵੇਲੇ ਸਿੰਘ ਸਭੀਆਂ ਬਾਰੇ ਐਸਾ ਵਰਤਿਆ ਜਾਂਦਾ ਸੀ। ਸਿੰਘ ਸਭੀਆਂ ਬਾਰੇ, ਠੀਕ ਹੈ, ਸਿੰਘ ਸਭੀਆਂ ਬਾਰੇ ਜਾਣਕਾਰੀ। ਠੀਕ ਹੈ। ਇੱਥੋਂ ਤੱਕ ਤਾਂ ਮੈਂ ਘਟਨਾ ਦੱਸਦਾ। ਹਾਂਜੀ। ਕਿ ਉਸਤਾਦ ਗੁਰਦਿਆਲ ਸਿੰਘ ਨਾਭਾ, ਠੀਕ ਹੈ, ਜਦੋਂ ਅਨੰਤ ਕਾਰਜ ਸਿੱਖ ਅਨੰਤ ਕਾਰਜ ਐਕਟ ਬਣਨ ਲੱਗਾ ਨਾ, ਹਾਂਜੀ, ਤੇ ਉਸ ਵਾਸਤੇ ਰਾਏ ਲੈਣ ਲਈ ਵੱਖ ਵੱਖ ਤਖਤਾਂ ਤੋਂ ਮਹਾਰਾਜਾ ਫਰੀਦਕੋਟ ਮਹਾਰਾਜਾ ਨਾਭਾ ਨੇ ਆਪਣੇ ਦੂਤ ਭੇਜੇ ਕਿ ਉਹਨਾਂ ਦੀ ਰਾਏ ਲੈ ਕੇ ਆਓ। ਠੀਕ ਹੈ। ਉਸਤਾਦ ਗੁਰਦਿਆਲ ਸਿੰਘ ਨਾਭਾ ਸਨ, ਉਹਨਾਂ ਨੂੰ ਭੇਜਿਆ ਪਟਨਾ ਸਾਹਿਬ। ਠੀਕ ਹੈ। ਉਹਨੇ ਜਾ ਕੇ ਮੱਥਾ ਟੇਕਿਆ ਅਤੇ ਅਰਦਾਸ ਲਈ ਬੇਨਤੀ ਕੀਤੀ, ਸਾਡੀ ਅਰਦਾਸ ਕਰ ਦਿਓ। ਹਾਂਜੀ। ਉਹ ਕਹਿੰਦੇ ਤੁਸੀਂ ਕਿਹੜੀ ਰਹਿਸ ਰਸ ਪੜ੍ਹਦੇ ਹੋ? ਸਨਾਤਨੀ ਪੜ੍ਹਦੇ ਹੋ ਕਿ ਸਿੰਘ ਸਭੀਆਂ ਬਾਰੇ? ਕੀ ਬਾਤ ਹੈ, ਜਿੱਥੋਂ ਹੁਣ ਵੀ ਕਹਿੰਦੇ ਹੋ। ਹਾਂਜੀ। ਹਾਂ, ਕਹਿੰਦਾ ਕਿਹੜੀ ਰਹਿਸ ਰਸ ਪੜ੍ਹਦੇ ਤੁਸੀਂ? ਉਹ ਕਹਿੰਦਾ ਜੀ ਮੈਂ ਤਾਂ ਕੋਈ ਨਹੀਂ ਪੜ੍ਹਦਾ। ਉਹਨੇ ਸੱਚ ਹੀ ਬੋਲਿਆ ਸੀ ਵੈਸੇ। ਠੀਕ ਹੈ। ਵੀ ਪੜ੍ਹਦਾ ਹੀ ਨਹੀਂ ਸੀ? ਹਾਂ, ਕਹਿੰਦਾ ਮੈਂ ਤਾਂ ਕੋਈ ਵੀ ਨਹੀਂ ਪੜ੍ਹਦਾ। ਠੀਕ ਹੈ। ਚਾਹੀਦਾ ਤਾਂ ਇਹ ਸੀ ਜੇ ਉਹ ਜਿਹੜਾ ਪੁਜਾਰੀ ਉਸ ਵੇਲੇ ਦਾ ਸਹੀ ਅਰਥਾਂ ਵਿੱਚ ਹੁੰਦਾ, ਹੈ ਗੁਰੂ ਦਾ ਸਿੱਖ, ਫਿਰ ਤਾਂ ਉਹਨੂੰ ਕਹਿੰਦਾ ਵੀ ਫਿਰ ਤੇਰੀ ਅਰਦਾਸ ਨਹੀਂ ਹੋਣੀ। ਪਰ ਉਹ ਕਹਿੰਦਾ, ਉਹਨੇ ਇਹ ਗੱਲ ਨਹੀਂ ਕਹੀ, ਕਹਿੰਦਾ ਵੀ ਬੜੀ ਪ੍ਰਸੰਨਤਾ ਨਾਲ ਬੋਲਿਆ ਵੀ ਫਿਰ ਤੇਰੀ ਅਰਦਾਸ ਹੋ ਜਾਏਗੀ, ਵੀ ਜੇ ਕੋਈ ਨਹੀਂ ਪੜ੍ਹਦਾ ਫਿਰ ਹੋ ਜਾਏਗੀ। ਸਿੰਘ ਸਭੀ ਮਤ ਫਿਰ ਤਾਂ ਹੋਣੀ ਨਹੀਂ ਸੀ ਨਾ। ਹਾਂਜੀ। ਕਹਿੰਦਾ ਵੀ ਉਹ ਸਿੰਘ ਸਭੀਆਂ ਨਾਲੋਂ ਚੰਗਾ ਵਾ ਜੇ ਨਹੀਂ ਤੂੰ ਪੜ੍ਹਦਾ ਤਾਂ। ਪੜ੍ਹਦਾ ਹੀ ਨਹੀਂ ਤਾਂ ਚੰਗੀ ਗੱਲ ਹੈ। ਇਹ ਸਾਹਿਬ ਮਿਸ਼ਨਰੀਆਂ ਦਾ ਅੱਜ ਇਹਨਾਂ ਨੇ ਕੀਤਾ ਹੈ। ਉਹ ਕਿਉਂ ਔਖੇ ਸਨ ਕਿ ਸਿੰਘ ਸਭਾ ਦੇ ਜਿਹੜੇ ਸੇਵਾਦਾਰ ਸਨ
ਗਿਆਨੀ ਗੁਰਦਿੱਤ ਸਿੰਘ ਜੀ, ਗਿਆਨੀ ਦਿੱਤ ਸਿੰਘ ਜੀ, ਪ੍ਰੋਫੈਸਰ ਗੁਰਮੁਖ ਸਿੰਘ ਜੀ ਜਾਂ ਉਹਨਾਂ ਦੇ ਹੋਰ ਸਾਥੀ, ਨਮਸਕਾਰ ਉਹਨਾਂ ਲੋਕਾਂ ਨੂੰ, ਉਹਨਾਂ ਨੇ ਪੰਥ ਜਾਗਰਤੀ ਲਿਆਂਦੀ ਸੀ। ਬਿਲਕੁਲ, ਪ੍ਰੋਫੈਸਰ ਗੁਰਮੁਖ ਸਿੰਘ ਹੋਰਾਂ 'ਤੇ ਦੋਸ਼ ਹੀ ਇਹ ਲਾਇਆ ਸੀ ਜਦੋਂ ਉਹਨਾਂ ਨੂੰ ਪੰਥ 'ਚੋਂ ਛੇਕਣ ਦਾ ਯਤਨ ਕੀਤਾ ਇਹਨਾਂ ਨੇ, ਪੁਜਾਰੀ ਵਰਗ ਨੇ, ਬਈ ਇਹ ਬਚਿੱਤਰ ਨਾਟਕ ਦੀ ਬਾਣੀ ਨੂੰ ਗੁਰਬਾਣੀ ਨਹੀਂ ਮੰਨਦਾ, ਇਹ ਸਮੱਸਿਆ ਨਵੀਂ ਨਹੀਂ ਕੋਈ। ਠੀਕ ਹੈ ਜੀ। ਦੂਜਾ, ਇਹ ਸ਼ਸਤਰ ਪੂਜਾ ਨੂੰ ਹਿੰਦੂ ਰੀਤੀ ਦੱਸਦਾ ਤੇ ਕਹਿੰਦਾ ਇਹ ਗੁਰਮਤ ਦੇ ਵਿਰੁੱਧ ਹੈ, ਗੁਰਮਤ ਦੇ ਅਨੁਕੂਲ ਨਹੀਂ। ਬਿਲਕੁਲ। ਤੀਜਾ ਦੋਸ਼ ਲਾਇਆ ਕਿ ਤੁਸੀਂ ਅਵਤਾਰਵਾਦ ਦਾ ਖੰਡਨ ਕਰਦਾ ਹੈ। ਠੀਕ ਹੈ। ਇਸ ਪ੍ਰਕਾਰ ਦੇ ਦੋਸ਼ ਮੜੇ ਗਏ, ਕਾਫੀ ਦੋਸ਼ ਮੜੇ ਗਏ ਉਹਨਾਂ ਤੇ, ਦੋਸ਼ ਇਹੀ ਸੀ। ਤੇ ਵੱਡੀ ਕਾਰਨ ਇਹ ਹੋਇਆ, ਦਲੇਰ ਸਨ ਉਹ, ਜਦੋਂ ਮਹਾਰਾਜ ਫਰੀਦਕੋਟ ਨੇ ਹਾਂਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕਰਾਉਣ ਦਾ ਸੰਕਲਪ ਲਿਆ, ਅੱਛਾ ਉਦਮ ਸੀ। ਠੀਕ ਹੈ। ਤੇ ਉਹਨਾਂ ਨੇ ਸਾਰੀਆਂ ਜਿਹੜੇ ਮੁੱਖ ਜਥੇਬੰਦੀਆਂ ਸਨ ਉਸ ਵੇਲੇ ਦੀਆਂ ਜਾਂ ਰਿਆਸਤਾਂ ਦੇ ਮੁਖੀ ਸਨ, ਉਹਨਾਂ ਨੂੰ ਬੁਲਾਇਆ, ਵਿਦਵਾਨਾਂ ਨੂੰ ਬੁਲਾਇਆ। ਉਸ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਜੀ ਪਹੁੰਚੇ ਫਰੀਦਕੋਟ। ਹਾਂਜੀ। ਜਦੋਂ ਇਹਨਾਂ ਵਿਆਖਿਆ ਸੁਣੀ ਉਹਨਾਂ ਕੁਝ ਲੋਕਾਂ ਕੋਲੋਂ, ਗਿਆਨੀ ਬਦਲ ਸਿੰਘ ਜਿਹੜੇ ਮੁੱਖ ਉੱਥੇ ਦੇ ਗ੍ਰੰਥੀ ਸਨ, ਉੱਥੋਂ ਦੇ ਗਿਆਨੀ, ਠੀਕ ਹੈ, ਤੇ ਬਾਬਾ ਸੁਹੇਲ ਸਿੰਘ ਪੜ੍ਹਨ ਵਾਲਾ, ਉਹਨੇ ਆਖਿਆ ਮਹਾਰਾਜ ਵਿਕਰਮ ਸਿੰਘ ਨੂੰ ਕਿ ਇਹ ਯੋਗ ਨਹੀਂ ਹਨ, ਇਹਨਾਂ ਦੀ ਵਿਆਖਿਆ ਸਨਾਤਨੀ ਮਤ ਦੀ ਹੈ, ਵਿਦਾਂਤ ਤੇ ਆਧਾਰਿਤ, ਇਹਨਾਂ ਕੋਲੋਂ ਟੀਕਾ ਨਾ ਕਰਵਾਓ। ਠੀਕ ਹੈ। ਔਖੇ ਹੋ ਗਏ। ਇੱਥੋਂ ਫਿਰ ਬਾਬਾ ਖੇਮ ਸਿੰਘ ਬੇਦੀ, ਜਿਹੜਾ ਆਪਣੇ ਆਪ ਨੂੰ ਬੇਦੀ ਵੰਸ਼ ਹੋਣ ਕਰਕੇ ਉਸ ਵੇਲੇ ਗੁਰੂ ਬਣਿਆ ਬੈਠਾ ਸੀ। ਠੀਕ ਹੈ। ਇੱਥੋਂ ਤੱਕ ਕਿ ਜਨੇਊ ਵੀ ਪਾਉਂਦਾ ਸੀ। ਹਾਂਜੀ ਬਿਲਕੁਲ। ਪਰ ਜਾਗਰਤੀ ਇੱਥੋਂ ਤੱਕ ਆ ਗਈ ਕਿ ਉਹਦੀ ਜਿਹੜਾ ਬੈਠਣ ਵਾਸਤੇ ਵਿਛਾ ਜਾਂਦਾ ਸੀ ਨਾ ਕੱਪੜਾ ਵਗੈਰਾ, ਉਹ ਚੁੱਕ ਕੇ ਗਦੇਲਾ ਧੂ ਕੇ ਉਹਨਾਂ ਨੇ ਸਰੋਵਰ ਸੁੱਟਿਆ ਸੀ। ਉਹਨਾਂ ਲੋਕਾਂ ਵਾਸਤੇ ਇਹਨਾਂ ਦੇ ਮਨ 'ਚ ਬਿਲਕੁਲ ਉਹੀ ਹਾਲ, ਜਿਹੜੀ ਸਿੰਘ ਸਭਾ ਲਹਿਰ ਨੇ ਉਸ ਵੇਲੇ ਜਾਗਰਤੀ ਲਿਆਂਦੀ, ਉਹ ਸਿੱਖ ਮਿਸ਼ਨਰੀ ਸੰਸਥਾਵਾਂ ਨੇ ਦੇਸ਼ ਵਿਦੇਸ਼ ਵਿੱਚ ਲਿਆਉਣ ਦਾ ਯਤਨ ਕੀਤਾ ਔਰ ਕਰ ਰਹੇ ਨੇ। ਬਿਲਕੁਲ, ਕੋਈ ਸ਼ੱਕ ਨਹੀਂ। ਹਾਂਜੀ, ਜੇ ਕਿਧਰੇ ਜਿਹੜੀਆਂ ਸਿੰਘ ਸਭਾਵਾਂ ਨੇ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ, ਇਹ ਆਪਣੇ ਅਸਲੇ ਨੂੰ ਪਛਾਣਨ, ਆਪਣੇ ਫਰਜ਼ ਨੂੰ ਜਾਣਨ ਕਿ ਸਿੰਘ ਸਭਾ ਲਹਿਰ ਸ਼ੁਰੂ ਕਿਵੇਂ ਹੋਈ ਤੇ ਉਹਨਾਂ ਦੇ ਕੀ ਮੁੱਖ ਫਰਜ਼ ਨੇ, ਫਰਜ਼ ਕੀ ਨੇ, ਤੇ ਫਿਰ ਤਾਂ ਇਹ ਫਿਰ ਇਹਨਾਂ 'ਚ ਡਿਫਰੈਂਸ ਕੋਈ ਨਹੀਂ ਰਹਿ ਜਾਂਦਾ, ਕਿਉਂਕਿ ਮਿਸ਼ਨ ਉਹਨਾਂ ਦਾ ਵੀ ਸੀ ਤੇ ਇਹ ਵੀ ਮਿਸ਼ਨ ਲੈ ਕੇ ਚੱਲੇ ਨੇ। ਜਿਹੜਾ ਮਿਸ਼ਨ ਲੈ ਕੇ ਚੱਲਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਮਿਸ਼ਨਰੀ ਸਨ, ਫਿਰ ਤਾਂ ਭਾਈ ਇਹ ਬਹੁਤ ਵੱਡਾ ਪਰਿਵਰਤਨ ਲਿਆ ਸਕਦੇ ਆ। ਪਰ ਹੁਣ ਤਾਂ ਮਿਸ਼ਨਰੀ ਅਰਥ ਕੀ ਹੈ? ਪ੍ਰਚਾਰਕ। ਹਾਂਜੀ, ਹਰ ਸਿੱਖ ਮਿਸ਼ਨਰੀ ਹੈ, ਹਰ ਸਿੱਖ ਪ੍ਰਚਾਰਕ ਹੈ। ਬਿਲਕੁਲ। ਉਸਨੇ ਆਪਣੀ ਕਰਨੀ ਦੁਆਰਾ ਵੀ, ਉਹਨੇ ਆਪਣੇ ਬੋਲਾਂ ਰਾਹੀਂ ਵੀ, ਆਪਣੇ ਹਰ ਵਿਹਾਰ ਰਾਹੀਂ ਉਹਨੇ ਗੁਰੂ ਨਾਨਕ ਦੇਵ ਮਿਸ਼ਨ ਨੂੰ ਪ੍ਰਚਾਰਨਾ ਹੈ। ਕੀ ਬਾਤ! ਸੰਪਰਦਾਇ ਵੀਰਾਂ ਨਾਲ ਸਾਡਾ ਕੋਈ ਵਿਰੋਧ ਨਹੀਂ ਆ। ਹਾਂਜੀ, ਅਸੀਂ ਦੇਖਦੇ ਹਾਂ। ਮੈਂ ਤਾਂ ਅੱਜ ਵੀ ਬੇਨਤੀ ਕੀਤੀ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰੋ, ਬਾਬਾ ਫਰੀਦ ਜੀ ਬੈਠੇ ਨੇ, ਕੀ ਬਾਤ, ਭਗਤ ਲੋਚਨ ਜੀ ਬੈਠੇ ਨੇ, ਬਾਬਾ ਨਾਮਦੇਵ ਬੈਠੇ ਨੇ, ਭਗਤ ਕਬੀਰ ਜੀ ਬੈਠੇ ਨੇ, ਇਹ ਸਾਰਿਆਂ ਦੀ ਆਪਣੀ ਆਪਣਾ ਜੀਵਨ ਦਾ ਢੰਗ ਵਾ, ਪਰ ਨਿਸ਼ਾਨਾ ਇੱਕ ਸਾਰਿਆਂ ਦਾ, ਹਾਂ, ਵਿਪਰਵਾਦ ਦੇ ਵਿਰੁੱਧ ਉਹਨਾਂ ਦੀ ਬਗਾਵਤ ਸੀ। ਬਿਲਕੁਲ, ਕ੍ਰਾਂਤੀਕਾਰੀ ਸੋਚ ਸੀ। ਉਹ ਸਮਾਨਤਾ ਚਾਹੁੰਦੇ ਸਨ ਸਮਾਜ ਦੀ, ਸਾਰਿਆਂ ਨੂੰ ਇੱਕ ਓੰਕਾਰ ਦੀ ਇਕਾਈ ਤੇ ਕੇਂਦਰਿਤ ਕਰਨਾ ਚਾਹੁੰਦੇ ਸਨ। ਇਸ ਮਿਸ਼ਨ ਨੂੰ ਲੈ ਕੇ ਉਹ ਸਾਰੇ ਇਕੱਠੇ ਬੈਠੇ ਆ। ਮੈਂ ਤਾਂ ਅੱਜ ਕਿਹਾ ਸੀ ਗੁਰਦੁਆਰਾ ਸਿੰਘ ਸਭਾ ਸਾਊਥ ਹਾਲ ਵਿਖੇ, ਠੀਕ ਹੈ, ਕਿ ਭਲੇ ਉਹ ਅਸੀਂ ਉਹਨਾਂ ਰਾਜਨੀਤਿਕ ਨਾਲ ਮਾੜੇ ਹੋ ਗਏ, ਦਿੱਲੀ ਵਿੱਚ ਬੈਠੇ ਦੇਖੋ ਵੀ ਵੱਖ ਵੱਖ ਉਹਨਾਂ ਦੀਆਂ ਪਾਰਟੀਆਂ, ਵੱਖ ਵੱਖ ਉਹਨਾਂ ਦੇ ਏਜੰਡੇ ਨੇ, ਪਰ ਕੁਝ ਵਿਸ਼ਿਆਂ ਤੇ, ਕੁਝ ਮੁੱਦਿਆਂ ਤੇ ਇਕੱਠੇ ਹੋ ਕੇ ਉਹ ਵੀ ਸਹਿਮਤ ਹੋ ਜਾਂਦੇ, ਹਾਂ, ਰਾਜ ਕਰ ਲੈਂਦੇ ਆ। ਤੇ ਅਸੀਂ ਆਪਣੇ ਆਪ ਨੂੰ ਧਾਰਮਿਕ ਖਵਾਉਂਦੇ ਆ, ਸਾਡੇ ਅੰਦਰ ਇੰਨੀ ਸਹਿਨਸ਼ੀਲਤਾ ਨਹੀਂ। ਸ਼ੈਤਾਨ ਬਿਰਤੀਆਂ ਜਿਹੜੀਆਂ ਨੇ, ਕੁਛ ਸ਼ੈਤਾਨ ਸੰਪਰਦਾਇ ਲੋਕ ਜਿਹੜੇ ਨੇ, ਉਹ ਬਾਬਾ ਜਰਨੈਲ ਸਿੰਘ ਜੋ ਕਿ ਕੌਮ ਦੇ ਮਹਾਨ ਸ਼ਹੀਦ ਨੇ, ਉਹਨਾਂ ਦਾ ਨਾਮ ਲੈ ਕੇ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਵੇਂ ਬਾਬਾ ਜੀ ਨਹੀਂ ਸਨ ਮੰਨਦੇ। ਇਹ ਦੱਸੋ ਕਿੱਥੋਂ ਤੱਕ ਗੱਲ ਸੱਚ ਹੈ ਇਹਨਾਂ ਲੋਕਾਂ? ਮੈਂ ਇਸ ਨਾਲ ਸਹਿਮਤ ਨਹੀਂ। ਹਾਂਜੀ, ਉਹਨਾਂ ਹਮੇਸ਼ਾ ਪੰਥ ਪ੍ਰਮਾਣਿਤ ਮਰਿਆਦਾ ਨੂੰ ਪੰਥ ਦੀ ਮਰਿਆਦਾ ਕਹਿ ਕੇ ਆਦਰ ਦਿੱਤਾ, ਸਤਿਕਾਰ ਕੀਤਾ ਹੈ। ਦੋ ਘਟਨਾਵਾਂ ਦਾ ਮੈਂ ਗਵਾਹ ਹਾਂ। ਗਿਆਨੀ ਕਿਰਪਾਲ ਸਿੰਘ ਜੀ ਹੈਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਵੀ ਰਹੇ ਤੇ ਜਹਦਰ ਸਿੰਘ ਅਕਾਲ ਤਖ਼ਤ ਵੀ ਰਹੇ। ਹਾਂਜੀ।
ਮੈਨੂੰ ਗਿਆਨੀ ਕਰਤਾਰ ਸਿੰਘ ਹੋਰਾਂ ਨੇ ਆਪ ਦੱਸਿਆ ਇੱਕ ਸਟੋਰੀ। ਹਾਂਜੀ। ਉਹਨਾਂ ਦੀ ਕੋਠੀ ਬੈਠਾ ਸੀ ਜਦੋਂ ਮੈਂ ਸੇਵਾ 'ਚ ਵਾਂ। ਠੀਕ ਹੈ। ਔਰ ਉਹਨਾਂ ਨੇ ਗੱਲ ਲਿਖ ਵੀ ਦਿੱਤੀ ਹੈ ਜਿਹੜੀ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘਾਂ ਦਾ ਉਹਨਾਂ ਨੇ ਵੱਖ ਵੱਖ ਜੀਵਨ ਦਿੱਤਾ। ਹਾਂਜੀ। ਉਸ ਵਿੱਚ ਉਹਨਾਂ ਲਿਖਿਆ ਵੀ ਹੈ ਕਿ ਬਾਬਾ ਚੰਨਣ ਸਿੰਘ ਹੋਰਾਂ ਸੰਤ ਚੰਨਣ ਸਿੰਘ ਜਿਹੜੇ ਪ੍ਰਧਾਨ ਸਨ ਸ਼੍ਰੋਮਣੀ ਕਮੇਟੀ ਦੇ, ਇੱਥੋਂ ਗੜਬੜੋਈ ਸਾਰੀ ਸ਼ੁਰੂ ਹੋ ਗਿਆ ਵੀ ਸਾਡੇ ਜਿਹੜਾ ਐਸ ਜੀ ਪੀ ਸੀ 'ਤੇ ਜਿਹੜੇ ਕੰਟਰੋਲ ਸ਼ੁਰੂ ਹੋ ਗਿਆ। ਹਾਂਜੀ। ਅਤੇ ਹੁਣ ਵੀ ਜਿਹੜਾ ਸਾਰਾ ਮਸਲਾ ਇਹੀ ਆ ਵੀ ਕਿਸੇ ਤਰ੍ਹਾਂ ਐਸ ਜੀ ਪੀ ਸੀ 'ਤੇ ਅਸੀਂ ਕੰਟਰੋਲ ਕਰਕੇ ਸਾਰਾ ਤੈਸ਼ ਨੈਸ਼ ਕਰ ਦਈਏ। ਬਿਲਕੁਲ। ਪਰ ਜਾਗਰੂਕ ਪੰਥ ਹੋਣ ਨਹੀਂ ਦਏਗਾ, ਮੈਨੂੰ ਇਹ ਨਿਸ਼ਚੈ। ਗੁਰੂ ਕਲਾ ਵਰਤਾਏਗਾ, ਗੁਰੂ ਬਖਸ਼ੇ। ਅੱਛਾ, ਗਿਆਨੀ ਕਿਰਪਾਲ ਸਿੰਘ ਜੀ ਹੋਰ ਆਖਦੇ ਨੇ ਕਿ ਜਦੋਂ ਮੈਂ ਕੇ ਸੇਵਾ ਸੰਭਾਲੀ ਇਹਨਾਂ ਨੇ ਮੰਗਿਆ ਤੇ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਪਹਿਲਾਂ ਸਾਰੇ ਗਿਆਨੀ ਖਵਾਉਂਦੇ ਸਨ। ਠੀਕ ਹੈ। ਗਿਆਨੀ ਸੁੰਦਰ ਸਿੰਘ ਜੀ, ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਕਰਤਾਰ ਸਿੰਘ ਜੀ, ਹੌਲੀ ਹੌਲੀ ਸੰਤ ਪਦ ਨਾਲ ਆਇਆ। ਖੈਰ, ਗਿਆਨੀ ਗੁਰਬਚਨ ਸਿੰਘ ਜੀ ਹੋਰਾਂ ਕੋਲੋਂ ਮੰਗਿਆ ਕਿ ਸਾਨੂੰ ਇੱਕ ਵਧੀਆ ਆਪਣਾ ਵਿਦਿਆਰਥੀ ਦਿਓ ਸ਼੍ਰੀ ਦਰਬਾਰ ਸਾਹਿਬ ਦੀ ਸੇਵਾ ਵਾਸਤੇ। ਠੀਕ ਹੈ। ਉਹਨਾਂ ਨੇ ਸੇਵਾ ਲਾਈ ਗਿਆਨੀ ਕਿਰਪਾਲ ਸਿੰਘ ਦੀ। ਠੀਕ ਹੈ। ਕਹਿੰਦਾ ਮੈਂ ਆਣ ਕੇ ਦੇਖਿਆ ਵੀ ਜਿਹੜੀ ਡੇਰੇ 'ਚ ਰਹਿ ਰਾਸ ਹੋਰ ਵਾ ਅਤੇ ਇੱਥੇ ਤਾਂ ਇੱਥੇ ਹੋਰ ਹੈ। ਫਿਰ ਇਹ ਵੀ ਪਾਬੰਦੀ ਲਾਉਣ ਕਿ ਤੁਸੀਂ ਪਜਾਮਾ ਪਾ ਕੇ ਜਾਣਾ, ਇਕੱਲਾ ਖਿਆਰੇ ਨਾਲ ਨਹੀਂ ਜਾਣਾ, ਲੱਤਾਂ ਨੰਗੀਆਂ ਨਹੀਂ ਚਾਹੀਦੀਆਂ। ਹਾਂਜੀ। ਪੱਗ ਵੀ ਤੁਹਾਡੀ ਸਿੱਧੀ ਚਾਹੀਦੀ ਹੈ। ਠੀਕ ਹੈ। ਗੋਲ ਨਹੀਂ ਚਾਹੀਦੀ। ਠੀਕ ਹੈ। ਹਾਂਜੀ। ਅਤੇ ਜਿਹੜੀ ਆਮ ਗੁਰਸਿੱਖ ਬਣਦੇ ਨੇ ਉਸ ਤਰ੍ਹਾਂ ਬੰਨੋ। ਹਾਂਜੀ। ਅਤੇ ਕੁਝ ਹੋਰ ਮਰਿਆਦਾ ਮਿਲਦੀ ਨਹੀਂ ਸੀ। ਠੀਕ ਹੈ। ਕਹਿੰਦਾ ਮੈਂ ਵਾਪਸ ਮੁੜ ਗਿਆ ਚੌਥੇ ਦਿਨ ਅਤੇ ਮੈਂ ਜਾ ਕੇ ਬੇਨਤੀ ਕੀਤੀ ਬਾਬਾ ਜੀ ਨੂੰ, ਗਿਆਨੀ ਜੀ ਔਰ ਗਿਆਨੀ ਗੁਰਬਚਨ ਸਿੰਘ ਨੂੰ ਕਿ ਦੱਸੋ ਉਹਦੇ 'ਤੇ ਮਰਿਆਦਾ ਕੁਝ ਹੋਰ ਵਾ। ਹਾਂਜੀ। ਅਤੇ ਉੱਥੇ ਆਪਣੇ ਡੇਰੇ ਦੀ ਮਰਿਆਦਾ ਹੀ ਨਹੀਂ ਅਤੇ ਮੈਨੂੰ ਨਿਭਾਉਣਾ ਮੁਸ਼ਕਲ ਹੈ ਜੀ ਇਹ ਸੇਵਾ। ਉਹ ਕਹਿੰਦੇ ਦੇਖ ਕਿਰਪਾਲ ਸਿੰਘ, ਤੈਨੂੰ ਪੰਥ ਨੇ ਮੌਕਾ ਬਖਸ਼ਿਆ ਸ਼੍ਰੀ ਦਰਬਾਰ ਸਾਹਿਬ ਦੀ ਸੇਵਾ ਦਾ। ਬਿਲਕੁਲ। ਉਹ ਪੰਥ ਦੀ ਮਰਿਆਦਾ, ਇਹ ਆਪਣੇ ਡੇਰੇ ਦੀ ਮਰਿਆਦਾ। ਪੰਥ ਦੀ ਮਰਿਆਦਾ ਜਿਹੜੀ ਉਹ ਪ੍ਰਾਇਓਰਟੀ ਹੈ ਤੇਰੇ ਵਾਸਤੇ, ਜੇ ਉੱਥੇ ਸੇਵਾ ਨਿਭਾਉਣੀ ਹੈ ਤਾਂ ਤੈਨੂੰ ਉਸ ਪੰਥਕ ਮਰਿਆਦਾ ਵਿੱਚ ਹੀ ਆਉਣਾ ਪਏਗਾ। ਬਿਲਕੁਲ। ਇਹ ਕਿਹਨਾਂ ਦੇ ਬਚਨ? ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ। ਠੀਕ ਹੈ। ਉਹਨਾਂ ਨੇ ਇਹ ਗੱਲ ਕਹੀ ਗਿਆਨੀ ਕਿਰਪਾਲ ਸਿੰਘ ਹੋਰਾਂ ਨੂੰ। ਹਾਂਜੀ। ਜਿਹੜੇ ਹਰਗ੍ਰੰਥੀ ਸਾਹਿਬ ਦਰਬਾਰ ਸਾਹਿਬ ਦੇ ਜਹਦਾਰ ਵੀ ਰਹੇ ਔਰ ਲਿਖਤ ਵਿੱਚ ਵਾ, ਉਹਨਾਂ ਲਿਖ ਗਏ ਨੇ ਉਹ ਕਹਿੰਦਾ ਕਿਹਾ ਨਹੀਂ ਉਹ ਪੰਥ ਦੀ ਮਰਿਆਦਾ ਉਹ ਮਹਾਨ ਹੈ। ਕੀ ਬਾਤ। ਜੇ ਉੱਥੇ ਸੇਵਾ ਨਿਭਾਉਣੀ ਹੈ ਤਾਂ ਉਹੀ ਨਿਭਾਉਣੀ ਪਏਗੀ ਅਤੇ ਜੇ ਨਹੀਂ ਤਾਂ ਫਿਰ ਆ ਜਾ ਵਾਪਸ। ਠੀਕ ਹੈ। ਫਿਰ ਉਹ ਇਸ ਦੇ ਮਦਈ ਰਹੇ। ਠੀਕ ਹੈ। ਔਰ ਪ੍ਰਚਾਰਕ ਵੀ ਰਹੇ। ਠੀਕ ਹੈ। ਬਾਬਾ ਜਰਨੈਲ ਸਿੰਘ ਜੀ, ਉਹਨਾਂ ਦਾ ਭਤੀਜਾ ਸੀ ਭਾਈ ਸਵਰਨ ਸਿੰਘ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਰਾਗਮਾਲਾ ਪੜ੍ਹ ਦਿੱਤੀ। ਹਾਂ, ਜਿਹਦੇ ਵਿੱਚ ਆਣ ਕੇ। ਚਲੋ ਜਿਵੇਂ ਵੀ। ਹਾਂਜੀ। ਅਤੇ ਇਹ ਆ ਰਹੇ ਸਨ ਲੰਗਰ ਵਾਲੇ ਬੰਨਿਓ, ਕਿੰਤਾ ਕਰਦੇ ਕੋਲ ਇਹਨਾਂ ਢਾਲਿਆ ਡਾਂਗ ਫੜ ਲਈ ਬਾਬਾ ਜਰਨੈਲ ਸਿੰਘ ਪਿੰਡਰਾ। ਹਾਂ, ਆਪਣੇ ਭਤੀਜੇ ਭਾਈ ਸਵਰਨ ਸਿੰਘ ਨੂੰ ਕੁੱਟਿਆ। ਠੀਕ ਹੈ। ਡਾਂਗ ਵਾਈ ਅਤੇ ਕਿਹਾ ਵੀ ਤੈਨੂੰ ਕਿਹਨੇ ਹੱਕ ਦਿੱਤਾ ਤੂੰ ਉਲੰਘਣ ਕੀਤਾ ਪੰਥਕ ਮਰਿਆਦਾ ਦਾ, ਕਿਉਂਕਿ ਵਿਅਕਤੀਗਤ ਤੌਰ ਤੇ ਕਿਸੇ ਨੂੰ ਕੋਈ ਹੱਕ ਨਹੀਂ ਹੈ। ਹਾਂ, ਬਿਲਕੁਲ। ਜਿਸ ਤਰ੍ਹਾਂ ਇਹ ਕਾਇਮ ਹੋਈ ਹੈ ਉਸੇ ਤਰ੍ਹਾਂ ਕੋਈ ਪ੍ਰਵਰਤਨ ਲਿਆਂਦਾ ਜਾਵੇ ਤੇ ਕਿਸੇ ਨੂੰ ਕੋਈ ਰੋਕ ਨਹੀਂ ਹੋਏਗਾ। ਵੇਖੋ, ਐਂਡ ਆਫ ਦੀ ਡੇ ਗੁਰੂ ਗ੍ਰੰਥ ਸਾਹਿਬ ਜਿਹੜਾ ਵਾ, ਇਸ ਲਈ ਉਹਨਾਂ ਦਾ ਨਾਮ ਲੈ ਕੇ ਹਾਂਜੀ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਗੁਰੂ ਨੂੰ ਦੇਣਦਾਰ ਔਰ ਉਹਨਾਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ। ਬਦਨਾਮ ਕਰ ਉਹ ਲੋਕ ਉਹਨਾਂ ਦੇ ਸੱਚੇ ਸੰਗੀ ਨਹੀਂ ਕਹੇ ਜਾ ਸਕਦੇ। ਸਹੀ ਗੱਲ, ਬਿਲਕੁਲ। ਮੈਂ ਜੇ ਉਹ ਇਸ ਸੰਸਥਾ ਦਾ ਪਿਛੋਕੜ ਜਾਣ ਲੈਣ ਤੇ ਉਹਨਾਂ ਦੀ ਪੰਥਕ ਸੇਵਾ ਨੂੰ ਮੁੱਖ ਰੱਖਣ, ਜੋ ਉਹਨਾਂ ਦੀ ਸੋਚ ਸੀ ਉਸ ਨੂੰ ਮੁੱਖ ਰੱਖ ਕੇ ਚੱਲਣ, ਤੇ ਫਿਰ ਕੋਈ ਸਮੱਸਿਆ ਆਉਣ ਦੀ ਸੰਭਾਵਨਾ ਨਹੀਂ। ਸਾਡੇ ਨਾਲ ਬੜਾ ਸਹਿਚਾਰ ਰਿਹਾ ਗਿਆਨੀ ਕਰਤਾਰ ਸਿੰਘ ਹੋਰਾਂ ਦਾ ਵੀ, ਬਾਬਾ ਜਰਨੈਲ ਸਿੰਘ ਹੋਰਾਂ ਦਾ ਵੀ। ਕਈ ਵਾਰ ਕੁਝ ਮੁੱਦਿਆਂ ਤੇ ਤਕਰਾਰ ਵੀ ਹੋਇਆ ਪਰ ਫਿਰ ਵੀ ਉਹ ਇੰਨੇ ਜਿਗਰਾ ਰੱਖਦੇ ਸਨ। ਇੱਕ ਵਾਰ ਮੈਨੂੰ ਪਰਿਸਾ ਵਿੱਚ ਉਹਨਾਂ ਨੇ ਕੋਈ ਗੱਲ ਚੱਲਦੀ ਵੀ ਉਹ ਸੁਭਾਵਕ ਕਹਿੰਦੇ ਤੂੰ ਚੁੱਪ ਕਰ, ਮੈਂ ਮਹਿਸੂਸ ਕੀਤਾ ਅਤੇ ਬਾਅਦ ਵਿੱਚ ਪਤਾ ਉਹਨਾਂ ਨੂੰ ਗਲੱਕੜੀ 'ਚ ਲੈ ਕੇ ਆਖਿਆ ਤੂੰ ਐਵੇਂ ਗੁੱਸਾ ਕਰ ਲਿਆ, ਇਹ ਸਾਡਾ ਬੋਲਾ ਹੀ ਆ ਤੂੰ ਤਾਂ, ਔਰ ਰੱਬ ਨੂੰ ਤੂੰ ਕਹਿ ਦਿੱਤਾ ਗੁਰੂ ਸਾਹਿਬ ਤੂੰ ਮੇਰਾ ਪਿਤਾ ਤੂੰ ਹੀ ਮੇਰਾ ਮਾਤਾ ਜੀ ਤੈਨੂੰ ਕਹਿ ਤਾ ਜਰਾ ਕੀ ਹੋ ਗਿਆ, ਗਲੱਕੜੀ 'ਚ ਲੈ ਲਿਆ, ਮੈਨੂੰ ਸਾਰਾ ਰੋਸ ਗਿਆ। ਜੇ ਇਸ ਤਰ੍ਹਾਂ ਦੀ ਸੋਚ ਰੱਖਣ ਤਾਂ ਕੋਈ ਬਖਾਦ ਨਹੀਂ ਹੋ ਸਕਦਾ, ਕੋਈ ਝਗੜਾ ਨਹੀਂ ਹੋ ਸਕਦਾ। ਅਖੌਤੀ ਦਸਮ ਗ੍ਰੰਥ ਬਾਰੇ ਆਪਾਂ ਗੱਲਬਾਤ ਕਰੀਏ, ਪਿਛਲੇ ਸਮੇਂ ਤੋਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਹੋਣਾ ਦੇ ਨਾਲ ਆਪ ਜੀ ਨੇ ਮੋਢੇ ਨਾਲ ਮੋਢਾ ਜੋੜ ਕੇ ਜੋ ਕਿ ਮੀਡੀਆ ਦੇ ਵਿੱਚ ਵੀ ਵੇਖਿਆ ਅਖਬਾਰਾਂ ਦੇ ਵਿੱਚ ਬਿਆਨ ਵੀ ਪਾਸੇ ਸੇਵਾ ਲਈ ਆਪਾਂ ਤੇ ਹਾਂਜੀ ਇਹ ਦੇਖਿਆ ਕਿ ਪੰਥ ਦਾ ਕਾਜ ਵਾ। ਹਾਂਜੀ, ਆਪ ਜੀ ਨੇ ਮੋਢੇ ਨਾਲ ਮੋਢਾ ਜੋੜ ਕੇ ਪ੍ਰੋਫੈਸਰ ਸਾਹਿਬ ਹੋਣਾ ਦੇ ਨਾਲ ਦਸਮ ਗ੍ਰੰਥ ਦੀ ਜਿਹੜੀ ਅਸ਼ਲੀਅਤ ਹੈ ਸੰਗਤ ਦੇ ਸਾਹਮਣੇ ਲਿਆਉਣ ਦੀ ਜੋ ਕੋਸ਼ਿਸ਼ ਕੀਤੀ ਹੈ,
आप जी की सोचते हो आप कितों तक सफल होए हो इस मिशन दे विच? सानू बहुत सफलता मिली है। हाँ जी, ये गुरु कला वरताई है ते गुरु की प्रेरणा नाल ही असीं इसमें उतरे। ठीक है, असीं सारे सुते पए सन इन्हां ते। आप 1998 तख्त श्री हजूर साहब तो पटना साहब का जथेदार भी नारा लिया। इन्होंने पत्रिका जारी की सारे देश विदेश के 1999 का जरा 300 साल खालसा सिरजना दिवस हुआ, यह ता ही सफल होएगा जो घर घर में दसम ग्रंथ का प्रकाश हो। अच्छा जी, तो साढ़े कन्न खड़े हुए तो अभी तो सानू कोई ख्याल भी नहीं आया क्योंकि मतलब अग उधरों लाई गई है। हूँ भी निश्चय है कि सिखा का विश्वास श्री गुरु ग्रंथ साहब तो नहीं तोड़िया जा सकता। ठीक है, जिनी मर्जी कोई शक्ति आज भी बिल्कुल घबराने की लोड़ नहीं, पर इस लहर ने जागृति ल्यांदी 80% बिल्कुल खास करके नौजवान वर्ग नु जो एजुकेटेड है बिल्कुल नेट ते जांदा होर 80% जिहड़ी आने वाली पीढ़ी जिहड़ी नौजवान वर्ग वह जागरूक हो गया। हां जी, उस नु असलियत दा पता चल गया। बिल्कुल, सानू 100 साल तक खतरा कोई नहीं कि यह सफल हो सकणगे गुरुद्वारिआं विच प्रकाश कराउण लई और जां सिखां नूं गुमराह कर सकणगे। बिल्कुल, कोई बोले भावें ना बोले डरदा जां मूंह ना खोले, पर असलियत तो पता चल गया ਇਹ ਸਾਨੂੰ ਸਫਲਤਾ ਮਿਲੀ ਹੈ। ਮੈਂ ਤੁਹਾਡੀ ਜਾਣਕਾਰੀ ਵਾਸਤੇ ਅਸੀਂ ਨਿਰਾਸ਼ ਨਹੀਂ ਆ। ਹਾਂਜੀ, ਮੈਂ ਸਮਝ ਰਿਹਾ ਉਸ ਲਹਿਰ ਦਾ ਸਿੱਟਾ ਤੁਸੀਂ ਹੋ। ਬਿਲਕੁਲ, ਮੈਂ ਉਹ ਗੱਲ ਕਰਨ ਜਾ ਰਿਹਾ ਸੀ ਵੀ ਟਾਈਗਰ ਜਥੇ ਦੀ ਜਿਹੜੀ ਹੋਂਦ ਹੈ, ਟਾਈਗਰ ਜਥੇ ਦਾ ਹੋਂਦ ਚਾਉਣਾ, ਇਹ ਉਸ ਟਾਈਮ ਦਾ ਜਿਹੜਾ ਤੁਹਾਡਾ ਇਸ ਵਿਚਿੱਤਰ ਨਾਟਕ ਦਾ ਨੂੰ ਐਕਸਪੋਜ਼ ਕਰਨ ਦਾ ਜਿਹੜਾ ਸੰਘਰਸ਼ ਸੀ ਉਹਦੇ ਵਿੱਚੋਂ ਹੀ ਇਹ ਹੋਂਦ ਸਾਡੀ ਜਥੇ ਦੀ ਹੋਂਦ ਪੈਦਾ ਹੋਈ ਹੈ, ਕਿਉਂਕਿ ਅਸੀਂ ਖੁਦ ਪੜ੍ਹਿਆ ਅਤੇ ਮਹਿਸੂਸ ਕੀਤਾ ਵੀ ਕੌਮ ਦੇ ਨੌਜਵਾਨ ਹੋਣ ਦੇ ਨਾਤੇ, ਬੇਸ਼ੱਕ ਉਦੋਂ ਅਸੀਂ ਅਜੇ ਸਿੱਖੀ ਵਾਲੇ ਬੰਦੇ ਨਹੀਂ ਸੀ ਮੁੜੇ, ਲੇਕਿਨ ਮਹਿਸੂਸ ਕੀਤਾ ਵੀ ਸਾਡਾ ਇਹ ਫਰਜ਼ ਬਣਦਾ ਹੈ, ਹਰ ਇੰਡੀਵਿਜੁਅਲ ਦਾ ਜਿਹਨੇ ਆਪਣੇ ਨਾਮ ਦੇ ਪਿੱਛੇ ਸਿੰਘ ਲਾਇਆ ਉਹਦਾ ਫਰਜ਼ ਬਣਦਾ ਹੈ ਉਸ ਸਿੰਘ ਦੇ ਨਾਮ ਨੂੰ ਇਮਾਨਦਾਰੀ ਦੇ ਨਾਲ ਵਰਤਣ ਦਾ। ਅਤੇ ਅਗਲਾ ਜਿਹੜਾ ਕੁਐਸਚਨ ਆਪਾਂ ਗੱਲ ਕਰਨੀ ਹੈ, ਪਿੱਛੇ ਜੇ ਅਖਬਾਰ ਦੇ ਵਿੱਚ ਬਿਆਨ ਪੜ੍ਹਿਆ ਹੈ ਵੀ ਆਪ ਜੀ ਕਿਸੇ ਪ੍ਰੋਗਰਾਮ ਦੇ ਵਿੱਚ ਮਰਿਆਦਾ ਦੇ ਅਨੁਸਾਰ, ਜੋ ਸਾਡੀ ਪੰਥਕ ਮਰਿਆਦਾ ਕਹਿੰਦੀ ਹੈ, ਮਰਿਆਦਾ ਦੇ ਅਨੁਸਾਰ ਸੰਗਤਾਂ ਨੂੰ ਸੰਬੋਧਨ ਕੀਤਾ ਹੈ ਵੀ ਜਿਹੜੀ ਵਸਤੂ ਦੀ ਲੋੜ ਹੈ ਗੁਰਦੁਆਰਿਆਂ ਦੇ ਵਿੱਚ ਉਹ ਵਸਤੂ ਹੀ ਲਿਆਂਦੀ ਜਾਵੇ, ਜਿਹਦੀ ਨਹੀਂ ਲੋੜ ਹੈ ਉਹ ਨਾ ਲਿਆਓ। ਜਿਵੇਂ 15-15, 20-20 ਰੁਮਾਲੇ ਲੈ ਆਉਂਦੇ ਆਪਾਂ ਚੱਕ ਕੇ, ਉਹ ਫਿਰ ਦੁਬਾਰਾ ਦੁਕਾਨਾਂ ਤੇ ਵਿਕਦੇ ਨੇ ਜਾ ਕੇ, ਉਹਨਾਂ ਦਾ ਬਿਜ਼ਨਸ ਹੁੰਦਾ ਹੈ ਵੀ ਇਹ ਕੰਮ ਨਾ ਕਰੋ, ਜਿਹੜੀ ਸੇਵਾ ਦੀ ਲੋੜ ਹੈ ਉਹ ਸੇਵਾ ਕਰੋ। ਤੇ ਉੱਥੇ ਆਪਣੇ ਮੱਕੜ ਸਾਹਿਬ ਵੀ ਬੈਠੇ ਸਨ ਤੇ ਉਹ ਕਾਫੀ ਇਸ ਤੁਹਾਡੇ ਬਿਆਨ ਤੋਂ ਤਿਲਮਿਲਾਏ ਤੇ ਉਹ ਤਹਿਸ਼ ਦੇ ਵਿੱਚ ਆ ਕੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਵੀ ਇਹ ਜੇ ਸੰਗਤਾਂ ਦੀ ਸ਼ਰਧਾ ਨੂੰ ਤੋੜ ਦਿੰਦੇ ਨੇ ਅੱਜ ਕੱਲ੍ਹ ਦੇ ਪ੍ਰਚਾਰਕ, ਮੈਨੂੰ ਇਹ ਗੱਲ ਕਲੀਅਰ ਕਰੋ ਨਾਲੇ ਸਾਡੇ ਸਿੱਖ ਸਰੋਤਾ ਜਨਾਂ ਨੂੰ ਵੀ ਸ਼ਰਧਾ ਕੀ ਹੈ ਤੇ ਜੋ ਆਪ ਜੀ ਨੇ ਗੱਲ ਕੀਤੀ ਹੈ ਉਹ ਗਲਤ ਕਿਸ ਬੰਨਿਓ ਸੀ? ਮੈਨੂੰ ਦੁੱਖ ਹੋਇਆ ਇਸ ਗੱਲ ਦਾ। ਹਾਂਜੀ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਤੇ ਉਹ ਤਾਂ ਬੜਾ ਮਹਾਨ ਹੈ, ਠੀਕ ਹੈ, ਬੜਾ ਆਦਰਨੀ ਹੈ। ਹਾਂਜੀ, ਤੇ ਬੜੀ ਜ਼ਿੰਮੇਵਾਰੀ ਦਾ ਅਹਿਸਾਸ ਕਰਕੇ ਉਹ ਸੇਵਾ ਨਿਭਾਉਣ ਵਾਲੀ ਗੱਲ ਹੈ, ਤੇ ਮੈਨੂੰ ਦੁੱਖ ਹੋਇਆ ਇਸ ਗੱਲ ਦਾ ਕਿ ਉਸ ਦਿਹਾੜੇ ਉਹਨਾਂ ਨੇ ਬਿਨਾਂ ਕਿਸੇ ਕਾਰਨ ਉਹ ਉਸਨੂੰ ਠੇਸ ਪਹੁੰਚਾਈ ਹੈ। ਹਾਂਜੀ, ਕਿਉਂਕਿ ਉਹ ਗੱਲ ਹੋ ਹੀ ਨਹੀਂ ਰਹੀ, ਨਾ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਹਵਾਲਾ ਦਿੱਤਾ ਤੇ ਨਾ ਮੈਂ ਉਹਨਾਂ ਨੂੰ ਸੰਬੋਧਨ ਕੀਤਾ, ਮੈਂ ਜਨਰਲ ਗੱਲ ਕੀਤੀ ਤੇ ਕਿਹਾ ਵੀ ਹਰੇਕ ਸਿੱਖ ਦਾ ਧਰਮ ਆ, ਭਾਵੇਂ ਉਹ ਕਿਸੇ ਸੰਸਥਾ ਦਾ ਮੁਖੀ ਹੈ, ਭਾਵੇਂ ਉਹ ਕੀਰਤਨੀਆ, ਭਾਵੇਂ ਉਹ ਪ੍ਰਚਾਰਕ ਹੈ, ਜੇ ਹਰ ਵੇਲੇ ਅਸੀਂ ਕੁਝ ਗੱਲਾਂ ਨੇ ਮੈਂ ਕੀਤੀਆਂ ਵੀ ਇਹਨਾਂ ਬਾਰੇ, ਉਹਨਾਂ ਵਿੱਚ ਕਰਮਾਲਿਆਂ ਦੀ ਗੱਲ ਵੀ ਸੀ ਵੀ ਜੇਕਰ ਇਹ ਸਮੇਂ ਸਮੇਂ ਜਾਗਰੂਕ ਕਰਦੇ ਰਹੋ ਤਾਂ ਕਾਫੀ ਸੁਧਾਰ ਹੋ ਸਕਦਾ, ਬਚਾਅ ਹੋ ਸਕਦਾ। ਠੀਕ ਹੈ, ਤੇ ਇਹ ਸਿੱਖ ਹਿੱਤ ਮਰਯਾਦਾ ਵਿੱਚ ਅੰਕਿਤ ਹੈ, ਲਿਖਿਆ ਬਿਲਕੁਲ, ਲਿਖਿਆ ਹੋਇਆ ਬਿਲਕੁਲ। ਹਾਂਜੀ ਹਾਂਜੀ, ਕਿ ਚੰਦੋਆ ਚਾਨਣੀ ਚਾਦਰਾਂ ਜਾਂ ਕੁਝ ਹੋਰ ਵੀ ਪੰਥਕ ਕਾਜਾਂ ਵਾਸਤੇ ਮਾਰ ਦਿੱਤੀ ਜਾ ਸਕਦੀ ਹੈ, ਕਿਉਂਕਿ ਮੈਂ ਇੰਨੀ ਬੇਨਤੀ ਕੀਤੀ ਸੀ ਕਿ ਦਰਬਾਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਲੈ ਕੇ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਦੇਖਦਾ ਇਹ ਰੁਮਾਲਿਆਂ ਦੇ ਢੇਰ ਲੱਗੇ ਪਏ ਨੇ, ਰੁੜ ਰਹੇ ਨੇ, ਸੜ ਰਹੇ ਨੇ, ਕਿਸੇ ਕੰਮ ਵੀ ਨਹੀਂ ਆ ਰਿਹਾ, ਐਸਾ ਵਹਿਮ ਪਾ ਦਿੱਤਾ ਕੁਝ ਸੰਪਰਦਾਇ ਲੋਕਾਂ ਨੇ ਬਿਲਕੁਲ ਕਿ ਇਹ ਰੁਮਾਲ ਵਰਤਣਾ ਵੀ ਨਹੀਂ, ਜਦੋਂ ਕਿ ਇਤਿਹਾਸ ਇਸ ਗੱਲ ਦਾ ਗਵਾਹ ਵਾ ਕਿ ਗੁਰੂ ਸਾਹਿਬਾਨ ਆਪਣੇ ਜਿਹੜੇ ਚੋਲੇ ਸਨ ਕਿਉਂਕਿ ਉਸ ਵੇਲੇ ਵੀ ਸ਼ਰਧਾਲੂ ਸਨ, ਲੈ ਆਉਂਦੇ ਸੀ, ਉਹ ਲੋੜਵੰਦਾਂ ਨੂੰ ਨਾਲ ਦੇ ਦਿੰਦੇ ਸਨ। ਬਿਲਕੁਲ, ਤੇ ਜੇ ਪਿਤਾ ਦਾ ਪੁੱਤਰ ਨੇ ਨਹੀਂ ਪਾਉਣਾ ਤੇ ਕਿਹਦਾ ਪਾਉਣਾ? ਬਿਲਕੁਲ, ਤੇ ਜੇ ਗਰੀਬ ਲੋਕਾਂ ਨੂੰ ਜਿਹੜੇ ਪਿੰਡਾਂ ਵਿੱਚ ਨੰਗ ਮਲੰਗੇ ਬੱਚੇ ਫਿਰਨ ਡਏ ਆ, ਚੰਗਾ ਹੋਵੇ ਤੇ ਉਹਨੂੰ ਸਲਾਹ ਕੇ ਉਹਦੀਆਂ ਸੋਹਣੀਆਂ ਸੋਹਣੀਆਂ ਪੋਸ਼ਾਕਾਂ ਬਣਾ ਕੇ ਉਹਨਾਂ ਲੋਕਾਂ ਨੂੰ ਵੰਡਿਆ ਜਾਵੇ ਤੇ ਵਰਤੋਂ ਚ ਆ ਜਾਣ, ਮਜ਼ਬੂਰੀ ਆ ਤਾਂ। ਹਾਂਜੀ, ਇਸ ਤੋਂ ਵੀ ਪਿੱਛੇ ਜੇ ਆਪਾਂ ਜੇ
ਚੰਗਾ ਹੋ ਜਵੇ ਵੀ ਆਪਾਂ ਇੰਨੇ ਰਮਾਲੇ ਲਿਆਈਏ ਹੀ ਨਾ ਤਾਂ ਕਿ ਉਹਦਾ ਉਹਨਾਂ ਦੇ ਕੱਪੜੇ ਬਾਨੇ ਜਾਂ ਗਰੀਬਾਂ ਦੇ ਤਨ ਢੱਕਣੇ ਤੇ ਇਹ ਗੱਲ ਜਿਹੜੀ ਹੈ ਵਾਜਬ ਨਹੀਂ ਕਿਉਂਕਿ ਉਹ ਕੱਪੜਾ ਇਦਾਂ ਦਾ ਚੁਭਣ ਵਾਲਾ ਕੱਪੜਾ ਹਾਂਜੀ ਕੈਰੀ ਆਨ ਕਰੋ ਜਿਹੜੀ ਸਾਡੀ ਸ਼ਰਧਾ ਜਿਹੜੀ ਆ ਉਹਦਾ ਉਹ ਅੰਨੀ ਸ਼ਰਧਾ ਨਹੀਂ ਹੈ ਵੀ ਰੇਤ ਨੂੰ ਕੋਈ ਆਖੇ ਖਾਂਡਾ ਮੈਂ ਆਖਾਂ ਖਾਂਡਾ ਜੀ ਹਾਂਜੀ ਖੰਡ ਖਾ ਲਓ ਠੀਕ ਹੈ ਇਹ ਗੱਲ ਨਹੀਂ ਰੇਤ ਨੂੰ ਰੇਤ ਕਹਿਣਾ ਬਿਲਕੁਲ ਤੇ ਖੰਡ ਨੂੰ ਖੰਡ ਕਹਿਣਾ ਇਹ ਯੋਗ ਆ ਕਿਉਂ ਸਾਡਾ ਸਾਨੂੰ ਵਿਵੇਕ ਦਿੱਤਾ ਸੱਚੇ ਪਾਤਸ਼ਾਹ ਨੇ ਅਸੀਂ ਅਰਦਾਸ ਕਰਨੇ ਆ ਦੀਜੇ ਬੁੱਧ ਵਿਵੇਕਾ ਹਾਂਜੀ ਹਾਂਜੀ ਤਾਂ ਵਿਵੇਕ ਬੁੱਧੀ ਤੋਂ ਕੰਮ ਲਈਏ ਅਸੀਂ ਕਦੇ ਵੀ ਨਹੀਂ ਆਖਦੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਦਬ ਦੇਣ ਲਈ ਸਤਿਕਾਰ ਦੇਣ ਲਈ ਕੁਝ ਭੇਟਾ ਨਾ ਕਰੋ ਇਹ ਗੱਲ ਤੇ ਕਹੀ ਨਹੀਂ ਹਾਂਜੀ ਅਸੀਂ ਤਾਂ ਨਾ ਲੋੜ ਅਨੁਸਾਰ ਪੇਠਾ ਕੀਤੀ ਜਾਵੇ ਜੇ ਕਿਸੇ ਨੂੰ ਲੱਗੀ ਹੈ ਭੁੱਖ ਤੇ ਮੈਂ ਉਹਨੂੰ ਆਖਾਂ ਚਾਹ ਪੀ ਲਾ ਉਹ ਕਹਿੰਦਾ ਨਹੀਂ ਮੈਨੂੰ ਤਾਂ ਭਾਈ ਰੋਟੀ ਚਾਹੀਦੀ ਹੈ ਉਹਦੀ ਤ੍ਰਿਪਤੀ ਤਾਂ ਉਸ ਨਾਲ ਹੀ ਹੋਣੀ ਨਾ ਬਿਲਕੁਲ ਜੇ ਕੌਮੀ ਸਰਮਾਇਆ ਕੌਮ ਦੇ ਭਲੇ ਲਈ ਵਰਤਿਆ ਜਾਵੇ ਤਾਂ ਠੀਕ ਹੈ ਨਾ ਹਾਂਜੀ ਇਹ ਬਿਲਕੁਲ ਸਹੀ ਗੱਲ ਆ ਜੀ ਦੀ ਇਸ ਬਿਆਨ ਤੋਂ ਬਾਅਦ ਜਿਹੜੋ ਜਿਹੜੀ ਮੀਡੀਆ ਦੇ ਵਿੱਚ ਹੋਰ ਖਬਰਾਂ गर्म हुई ने भी आप जी नू क्योंकि आप योजे संगतां दी शरदा तोड़ के आए जी आप जी नू अकाल तख्त तो तलब करन बारे भी जी प्लैनिंग चल रही है बारे आप जी का की विचार है मैं पता नहीं भी आप तक खबर पहुंची होगी ना पहुंची हो लेकिन सानू मीडिया के थ्रू या यूट्यूब के थ्रू साढ़े सुन च आया गल यह गल तो जदों तो सिंह साहब दर्शन सोरा तलब किया और बानेबाजी उन्होंने ਪੰਥ ਚੋਂ ਸੇਕਣ ਵਾਲੀ ਨਿਖੇਧ ਕਾਰਵਾਈ ਕੀਤੀ ਗਈ ਹਾਂਜੀ ਇਹ ਸਭ ਲਾਂਬੇ ਦੇ ਲਾਂਬੂ ਲਾਏ ਹੋਏ ਸਨ ਤੇ ਹੁਣ ਵੀ ਉਹ ਹੀ ਲਾ ਰਿਹਾ ਹਾਂਜੀ ਤਾਂ ਖੈਰ ਸੁਭਾਵਨਾ ਤਾਂ ਉਸ ਵੇਲੇ ਦੀ ਸੀ ਪਰ ਹੁਣ ਹੋਰ ਕੋਈ ਚਾਰਾ ਨਹੀਂ ਤੇ ਉਹ ਸੁਣਿਆ ਕਿਉਂਕਿ ਇਹ ਸਾਰਾ ਅਜੇ ਅਖਬਾਰੀ ਚਰਚਾ ਹੈ ਹਾਂਜੀ ਇਸ ਬਾਰੇ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਲੈਟਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਇਸ ਪ੍ਰਕਾਰ ਦਾ ਕੋਈ ਸੱਦਾ ਨਹੀਂ ਆਇਆ ਤੇ ਨਾ ਮੈਨੂੰ ਕੋਈ ਜਾਣਕਾਰੀ ਹੈ ਜੋ ਜਾਣਕਾਰੀ ਹੈ ਉਹ ਜਿਹੜੇ ਪੱਤਰਕਾਰਾਂ ਦੇ ਜਿਹੜੇ ਆਪਣੇ ਸੋਰਸ ਹੁੰਦੇ ਨੇ ਉਹਨਾਂ ਤੋਂ ਉਹਨਾਂ ਨੇ ਮੀਡੀਆ 'ਚ ਲਿਆਂਦਾ ਠੀਕ ਹੈ ਸੰਭਾਵਨਾ ਹੋ ਵੀ ਸਕਦੀ ਹੈ ਪਰ ਮੈਨੂੰ ਉਮੀਦ ਹੈ ਕਿ ਇਹ ਭੁੱਲ ਨਹੀਂ ਕਰਨਗੇ ਹੁਣ ਹਾਂਜੀ ਹਾਂਜੀ ਮੈਂ ਵੀ ਸੋਚਦਾ ਹਾਂ ਵੀ ਇਹ ਭੁੱਲ ਕਰਕੇ ਉਹ ਪੰਥਕ ਵਿਅਕਤੀਆਂ ਨੂੰ ਇਕੱਠਿਆਂ ਕਰ ਰਹੇ ਨੇ ਮੈਨੂੰ ਇਹ ਜੋ ਮਹਿਸੂਸ ਹੁੰਦਾ ਹੈ ਵੀ ਜਿਹਨੂੰ ਛੇਕ ਰਹੇ ਨੇ ਉਹ ਵੀਰ ਜਾਂ ਉਹ ਵਿਅਕਤੀ ਇਹ ਗੱਲ ਜ਼ਰੂਰ ਫੀਲ ਕਰੇ ਵੀ ਉਹ ਪੰਥ ਦੀ ਸੇਵਾ ਕਰ ਰਿਹਾ ਹੈ ਜਿਹੜੀ ਬੁੱਕ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਓਂਕਾਰ ਦਰਪਣ ਹਾਂਜੀ ਉਹ 2008 ਛਪੀ ਹੈ ਠੀਕ ਹੈ ਤੇ ਸਿੰਘ ਸਭਾ ਸਿੰਘ ਬ੍ਰਦਰਸ ਅੰਮ੍ਰਿਤਸਰ ਬਹੁਤ ਵੱਡੀ ਫਰਮ ਹੈ ਨਾ ਸਿੰਘ ਬ੍ਰਦਰਸ ਉਹਨਾਂ ਨੇ ਛਾਪੀ ਹੈ 2008 ਵਿੱਚ ਛਾਪੀ ਹੈ ਅੱਜ ਤੋਂ 3 ਸਾਲ ਪਹਿਲਾਂ ਤੇ ਉਹਦੀ ਹੁਣ ਚਰਚਾ ਹੋਣੀ ਔਰ ਉਹ ਨੈਟ ਤੇ ਪਈ ਹੋਈ ਹੈ ਸਿੱਖ ਮਾਰਗ ਸਾਰੀ ਪੜ੍ਹੀ ਜਾ ਸਕਦੀ ਹੈ ਠੀਕ ਹੈ ਫਿਰ ਉਹ ਅਖਬਾਰ 23 ਸਾਲ ਲਗਾਤਾਰ ਉੱਥੇ ਸ਼ੇਰ ਪੰਜਾਬ ਅਖਬਾਰ ਨਿਊਯਾਰਕ ਵਿੱਚ ਉਹ ਤੇ ਛਪਦੀ ਰਹੀ ਨੈਟ ਤੇ ਪਈ ਹੋਈ ਹੈ ਤੂੰ ਨਵੀਂ ਥੋੜੀ ਹੈ ਹੁਣ ਤਾਂ ਕੋਈ ਇਤਰਾਜ਼ ਨਹੀਂ ਹੁਣ ਕਿੱਥੋਂ ਇਤਰਾਜ਼ ਆ ਗਿਆ ਇਹ ਬਹਾਨਾ ਚਾਹੀਦਾ ਹੁੰਦਾ ਪਰ ਮੈਨੂੰ ਸੁਭਾਵਨਾ ਹੈ ਵੀ ਜੇ ਉਹ ਥੋੜੀ ਸੂਝ ਰੱਖਦੇ ਹੋਣ ਤੇ ਸਗੋਂ ਉਹਨਾਂ ਨੂੰ ਸਨਮਾਨ ਦੇਣਾ ਚਾਹੀਦਾ ਨਾ ਕਿ ਇਸ ਤਰ੍ਹਾਂ ਦੀ ਕਾਰਵਾਈ ਹਾਂ ਮੈਂ ਹੋਰ ਕਿਉਂਕਿ ਜਦੋਂ ਆਪ ਜੀ ਦੀ ਇੰਟਰੋਡਕਸ਼ਨ ਸਰੋਤਾ ਜਨ ਦੇ ਸਾਹਮਣੇ ਰੱਖੀ ਮੈਂ ਵੀ ਜੋ ਸ਼੍ਰੋਮਣੀ ਕਮੇਟੀ ਵੱਲੋਂ 1996 ਦੇ ਵਿੱਚ ਵਰਲਡ ਸਿੱਖ ਕਨਵੈਨਸ਼ਨ ਕਰਵਾਈ ਗਈ ਸੀ ਉਹਦੇ ਵਿੱਚ ਆਪ ਜੀ ਨੂੰ ਆਨਰੇਰੀ ਇੰਟਰਨੈਸ਼ਨਲ ਸਿੱਖ ਮਿਸ਼ਨਰੀ ਦੀ ਉਪਾਧੀ ਮਿਲੀ ਹੈ ਫਿਰ ਇਹ ਜਾਂ ਤੇ ਇਹਨਾਂ ਨੇ ਉਦੋਂ ਗਲਤੀ ਕੀਤੀ ਹੈ ਜਾਂ ਹੁਣ ਗਲਤੀ ਕਰ ਰਹੇ ਨੇ ਇਹਦੇ ਬਾਰੇ ਕੀ ਵਿਚਾਰ ਆ ਤੁਹਾਡਾ ਕਿਉਂ ਇੱਕ ਬੰਨੇ ਆਪ ਜੀ ਨੂੰ ਏਡੀ ਤਕੜੀ ਉਪਾਧੀ ਦੇ ਰਹੇ ਨੇ UNO ਆਪ ਜੀ ਨੂੰ ਐਂਬੈਸਡਰ ਫਾਰ ਪੀਸ ਦੀ ਉਪਾਧੀ ਦੇ ਰਿਹਾ ਹੈ ਇਹ ਇਹਦੇ ਇਹਦੇ ਵਿੱਚ ਇਹਨਾਂ ਦੀ ਕੀ ਸਾਜਿਸ਼ ਹੋ ਸਕਦੀ ਹੈ ਵੀ ਇੱਕ ਬੰਨੇ ਤੁਹਾਨੂੰ ਉਪਾਧੀਆਂ ਦੇ ਨਾਲ ਦੂਸਰੇ ਬੰਨਿਓ ਫਿਰ ਅੰਦਰੋਂ ਜਿਹੜੇ ਚੁੰਝਾਂ ਜਿਹੜੀਆਂ ਤੁਹਾਡੇ ਉੱਤੇ ਚੋਭ ਰਹੇ ਨੇ ਇਹਦੇ ਬਾਰੇ ਥੋੜ੍ਹਾ ਸਰੋਤਾ ਜਨ ਖੋਲ ਕੇ ਦੱਸੋ ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਜੋ ਪੰਥਕ ਤੌਰ 'ਤੇ ਮੈਨੂੰ ਆਦਰ ਮਾਣ ਮਿਲਿਆ ਉਸ ਲਈ ਮੈਂ ਪਾਉਂਦਾ ਰਹਿਣੀ ਹਾਂ ਔਰ ਮੈਂ ਜਿੰਨੀ ਜੋਗਾ ਉਸ ਰਿਣ ਨੂੰ ਚੁਕਾਉਣ ਦਾ ਯਤਨ ਕਰ ਰਿਹਾ ਚੁਕਾ ਨਹੀਂ ਸਕਾਂਗਾ ਬਿਲਕੁਲ SGPC ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਅਸੀਂ ਸੰਘਰਸ਼ ਕੀਤਾ ਅਸੀਂ ਉਸ ਸੰਸਥਾ ਨੂੰ ਹੋਰ ਉਹਦੀ ਸ਼ਾਨ ਦੇਖਣਾ ਚਾਹੁੰਦੇ ਹਾਂ ਸਾਡਾ ਕਿਸੇ ਨਾਲ ਕੋਈ ਵਿਅਕਤੀਗਤ ਵਿਰੋਧ ਨਹੀਂ ਆ ਠੀਕ ਹੈ ਸਾਡਾ ਹਾਂ ਸਿਧਾਂਤਕ ਤੌਰ 'ਤੇ ਜੋ ਗੜਬੜ ਹੁੰਦੀ ਉਸ ਬਾਰੇ ਅਸੀਂ ਜਾਗਰੂਕ ਕਰਦੇ ਹਾਂ ਪਰ ਜਿਹੜੇ ਕਾਬਜ ਧਿਰ ਵਾ ਉਹ ਕਦੇ ਵੀ ਨਹੀਂ ਚਾਹੁੰਦੀ ਹੁੰਦੀ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਠੀਕ ਕੀਤਾ ਜਾਵੇ ਜਿਹੜਾ ਜਗਾਉਣ ਵਾਲਾ ਉਹ ਉਸ ਤੋਂ ਪਾਉਂਦਾ ਨਹੀਂ ਬਿਲਕੁਲ ਅੱਜ ਮੈਂ ਜਿਹੜੀ ਗੱਲ ਕਰ ਰਿਹਾ ਹਰ ਇੱਕ ਪੰਥਕ ਵਿਸ਼ੇ 'ਤੇ ਜਾਂ ਸੰਗਤ ਨੂੰ ਜਾਗਰੂਕ ਕਰਨ ਯਤਨ ਕਰ ਰਿਹਾ ਛੱਡ ਦੇਵਾਂ ਤੇ ਮੇਰਾ ਕੋਈ ਵਿਰੋਧ ਨਹੀਂ ਉਹਨਾਂ ਵੱਲੋਂ ਹੋਣਾ ਬਿਲਕੁਲ ਕੋਈ ਸ਼ੱਕ ਨਹੀਂ ਮੈਨੂੰ ਗਲਵਕੜੀ 'ਚ ਲੈ ਲੈਣਗੇ ਬਿਲਕੁਲ ਹਾਂਜੀ ਗੱਲ ਤਾਂ ਇਹ ਹੈ ਕਿ ਜਿਹੜਾ ਕੋਈ ਆਗੂ ਲੋਕ ਹੁੰਦੇ ਨਾ ਜਿਹੜੇ ਹਾਂਜੀ ਕਥਿਤ ਆਗੂ ਚੰਗਾ ਆਗੂ ਨਹੀਂ ਤਰ੍ਹਾਂ ਕਰਦਾ ਭਾਵੇਂ ਉਹ ਪੰਥਕ ਆਪਣਾ ਧਾਰਮਿਕ ਆਗੂ ਹੋਵੇ ਕਥਿਤ ਭਾਵੇਂ ਰਾਜਨੀਤਿਕ ਹੋਵੇ ਭਾਵੇਂ ਸਮਾਜਿਕ ਚੌਧਰੀ ਹੋਵੇ ਉਹ ਹਮੇਸ਼ਾ ਹੀ ਉਹਨਾਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ
ਉਹਨਾਂ ਨੂੰ ਹੌਸਲਾ ਪਸਤ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਇਹ ਆਵਾਜ਼ ਦਬਕ ਜਾਏ। ਠੀਕ ਹਾਂਜੀ, ਪਰ ਗੁਰੂ ਨਾਨਕ ਸਾਹਿਬ ਨੇ ਸਾਨੂੰ ਜੋ ਸਿਖਾਇਆ ਉਸ ਅਨੁਸਾਰ ਇਹ ਆਵਾਜ਼ ਬੰਦ ਹੋਣ ਵਾਲੀ ਨਹੀਂ। ਦੇਖੋ ਇੱਕ ਕਹਾਣੀ ਮੈਂ ਦੱਸਾਂ ਕਿ ਤੁਹਾਨੂੰ ਮੈਂ ਬੰਦ ਗੱਲ ਕਰਾਂ। ਬੰਗਾਲ ਵਿੱਚ ਕਥਾ ਵਾ ਬੜੀ ਪ੍ਰਸਿੱਧ। ਠੀਕ ਹੈ। ਇੱਕ ਨਾ ਫਲਸਫਰ ਦਿਮਾਗ ਦਾ ਬੰਦਾ ਸੀ, ਸਿਆਣਾ। ਠੀਕ ਹੈ। ਪ੍ਰੋਫੈਸਰ ਸਾਹਿਬ ਵਰਗਾ ਦਿਮਾਗ ਰੱਖਦਾ ਸੀ, ਬੜਾ ਹੈਗਾ ਸੀ, ਇੰਟੈਲੀਜੈਂਸ ਤੇ ਤਰਕ ਬੁੱਧੀ ਵਾਲਾ ਸੀ। ਉਹ ਗਿਆ ਤੇਲ ਦੀ ਦੁਕਾਨ ਤੇ ਤੇਲ ਲੈਣ ਵਾਸਤੇ, ਤੇ ਕੋਲੂ ਚੱਲਦਾ ਸੀ ਤੇ ਬੈਲ ਕੋਲੂ ਨੂੰ ਚਲਾਈ ਜਾ ਰਿਹਾ ਸੀ। ਉਹ ਲੈਣ 'ਚ ਲੱਗਾ ਤੇ ਜਿਹੜਾ ਤੇਲੀ ਆ ਉਹ ਪਿੱਠ ਕਰਕੇ ਨਾ ਕੋਲੂ ਵੱਲ ਬੈਠਾ ਤੇ ਗਾਹਕ ਭੁਗਤਾ ਰਿਹਾ। ਜਦੋਂ ਉਹਦੀ ਵਾਰੀ ਆਈ ਕਹਿੰਦਾ ਬਾਬਾ ਤੇਲ ਤੇ ਪਿੱਛੋਂ ਲਊ, ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਤੇ ਪਿੱਠ ਕਰਕੇ ਬੈਠਾ ਵਾਂ ਪਿੱਛਾ ਕਰਕੇ ਤੇ ਬੈਲ ਆਪਣੇ ਆਪ ਚਲੀ ਜਾ ਰਿਹਾ, ਇਹ ਕੀ ਕਲਾ? ਕਹਿੰਦਾ ਜਾਣਾ ਤੇਰਾ ਦਿਮਾਗ ਠੀਕ ਨਹੀਂ ਹੈਗਾ। ਉਹ ਕਹਿੰਦਾ ਥੋੜ੍ਹਾ ਕਰਖਤ ਦਿਮਾਗ ਦਾ ਸੀ, ਕਹਿੰਦਾ ਤੈਨੂੰ ਦਿਸਦਾ ਨੀ ਗੱਲ ਟੱਲੀ ਬੱਧੀ ਖੋਪੇ ਦਿੱਤੇ ਹੋਏ ਆ, ਖੋਪੇ ਦਿੱਤੇ ਹੋਏ ਬੈਲ ਨੂੰ। ਠੀਕ ਹੈ। ਇੱਕ ਵਾਰ ਮੈਨੂੰ ਹੱਕ ਦਿੱਤਾ, ਛਾਂਟਾ ਮਾਰ ਦਿੱਤਾ, ਉਹ ਸਿੱਧਾ ਹੀ ਵੇਖਣਾ ਉਹਨੇ ਉਧਰ ਨੂੰ। ਹਾਂ, ਉਹਨੂੰ ਦਿਸਦਾ ਨੀ, ਉਹਨੂੰ ਪਰਮਾ ਕਿ ਮਾਲਕ ਮੇਰੇ ਪਿੱਛੇ ਆ ਤੇ ਉਹ ਡਰਦਾ ਵਿਚਾਰਾ, ਘੁੰਮੀ ਜਾ ਰਿਹਾ, ਘੁੰਮੀ ਜਾਂਦਾ ਬਿਲਕੁਲ। ਤੇ ਕਹਿੰਦਾ ਜੇ ਖਲੋ ਜਾ ਤੈਨੂੰ ਕਿਵੇਂ ਪਤਾ ਚੱਲਦਾ? ਕਹਿੰਦਾ ਬਿਲਕੁਲ ਬੁੱਧੂ ਆ, ਟੱਲੀ ਬੱਧੀ ਹੋਈ ਘੰਟੀ ਦੇ ਗਲ, ਟੱਲੀ ਬੰਦ ਹੋ ਜਾਈ ਤੇ ਉਹ ਟੱਲੀ ਬੰਦ ਹੁੰਦੀ, ਮੈਂ ਸਮਝਦਾ ਵੀ ਇਹ ਖਲੋ ਗਿਆ, ਮੈਂ ਫਿਰ ਦਬਕਾ ਮਾਰ ਦਿੰਦਾ। ਉਹ ਫਿਰ ਚੱਲ ਪੈਂਦਾ ਉਹਨੂੰ ਪਰਮ ਤੇ ਪਿੱਛੇ ਹੈਗਾ ਹੀ ਆ। ਠੀਕ। ਉਹ ਕਹਿੰਦਾ ਬਾਬਾ ਇਹ ਵੀ ਹੋ ਸਕਦਾ ਕਿ ਬੈਲ ਖਲੋਤਾ ਹੀ ਸਿਰ ਲਾਈ ਜਾਵੇ ਤੇ ਘੰਟੀ ਖੜਕੀ ਜਾਊ। ਤੇ ਫਿਰ ਕਹਿੰਦਾ ਬਾਬਾ ਤੂੰ ਜਾ ਮੁੜ ਕੇ ਮੇਰੀ ਦੁਕਾਨ ਤੇ ਨਾ ਆਵੀਂ, ਮੈਨੂੰ ਤੇਰੇ ਮੇਰੇ ਗਾਹਕਾਂ ਦੀ ਲੋੜ ਨਹੀਂ, ਤੂੰ ਤਾਂ ਮੇਰੇ ਬੈਲ ਨੂੰ ਵਿਗਾੜ ਦੇਗਾ। ਬਿਲਕੁਲ ਬਿਲਕੁਲ। ਇਸ ਲਈ ਪਾਏ ਕਿਹਾ ਨਾ ਪ੍ਰਹਲਾਦ ਆ ਵਿਗੜਿਆ ਸਭ ਚਾਟੜੇ ਵਿਗਾੜੇ। ਰਣਾਕਸ਼ ਤੇ ਉਹਦੇ ਸਾਥੀ ਕਹਿ ਰਹੇ ਸਨ ਪ੍ਰਹਲਾਦ ਆ ਵਿਗੜਿਆ ਵਾ, ਸਾਡੇ ਨਾਲ ਦੇ ਬੰਦੇ ਜਿਹੜੇ ਵਿਗਾੜ ਦਿੱਤੇ ਨੇ, ਵਿਗਾੜ ਦਿੱਤੇ। ਠੀਕ ਹੈ। ਕਬੀਰ ਜੀ ਵਾਸਤੇ ਵੀ ਇਹ ਸ਼ਬਦ ਵਰਤੇ ਗਏ। ਹਾਂ, ਉਹ ਕਹਿੰਦਾ ਵਿਗੜਿਓ ਕਬੀਰਾ ਰਾਮ ਦੁਹਾਈ। ਹਾਂ ਬਿਲਕੁਲ। ਹੈਂ, ਇਸ ਤਰ੍ਹਾਂ ਦਾ ਵਿਗੜਨ ਸਾਰੇ ਵਿਗੜਨ। ਤੋ ਖੈਰ, ਤੋ ਜਿੰਨਾ ਵਿਰੋਧ ਹੋਇਆ ਭਗਤ ਜਨਾਂ ਦਾ, ਗੁਰੂ ਸਾਹਿਬਾਂ ਦਾ, ਇਹ ਉਹਨਾਂ ਲੋਕਾਂ ਦਾ ਹੋਇਆ ਜਿਹੜੇ ਕੁਝ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਤੇ ਗੁਰੂ ਗ੍ਰੰਥ ਸਾਹਿਬ ਜਾਗੇ ਹੋਏ ਦੇ ਬੋਲ ਨੇ। ਬਿਲਕੁਲ। ਤੇ ਇਹ ਬਾਣੀ ਦੀ ਵਿਚਾਰ ਲੋਕਾਂ ਨੂੰ ਜਾਗਰ ਕਰਦੀ ਆ। ਜਿੰਨਾ ਯਤਨਸ਼ੀਲ ਹੋ ਰਿਹਾ, ਭਾਵੇਂ ਉਹ ਕੋਈ ਗ੍ਰੰਥ ਪੈਦਾ ਕੀਤੇ ਜਾ ਰਹੇ ਆ, ਭਾਵੇਂ ਕੋਈ ਹੋਰ ਸਕੀਮਾਂ ਲਾ, ਸਭ ਇਹ ਆ ਕਿਸੇ ਤਰ੍ਹਾਂ ਗੁਰ ਸ਼ਬਦ ਵਿਚਾਰ ਲੋਕਾਂ ਤੱਕ ਨਾ ਪਹੁੰਚੇ। ਇਸ ਲਈ ਗੁਰਬਾਣੀ ਵਿਚਾਰ ਦੀ ਥਾਂ, ਗੁਰਬਾਣੀ ਗਾਇਨ ਦੀ ਥਾਂ ਹੁਣ ਇਕੱਲੇ ਸਿਮਰਨ ਦੇ ਦੁਆ ਲੱਗਣੇ ਸ਼ੁਰੂ ਹੋ ਗਏ, ਤਾਂ ਕਿ ਲੋਕ ਗਿਆਨ ਨਾਲੋਂ ਟੁੱਟ ਜਾਣ, ਗਿਆਨ ਨਾਲ ਟੁੱਟ ਜਾਣ। ਗਿਆਨ ਨੂੰ ਟੁੱਟਣਗੇ ਤਾਂ ਹੀ ਇਹ ਜਿਹੜੇ ਸਵਾਰਥੀ ਲੋਕ ਨੇ, ਡੇਰੇਦਾਰ ਹੈ, ਇਹਨਾਂ ਦਾ ਸ਼ੋਸ਼ਣ ਕਰਨਗੇ, ਸ਼ੋਸ਼ਣ ਕਰਨਗੇ। ਜਾਗਰੂਕ ਇਹਨਾਂ ਦੇ ਧੋਖੇ 'ਚ ਨਹੀਂ ਆਉਂਦਾ, ਉਹ ਪਹਿਚਾਣ ਲੈਂਦਾ। ਲਾਸਟ ਕੁਐਸਚਨ ਆਪਾਂ ਕਰਨਾ ਹੈ, ਪੰਥ ਪ੍ਰਮਾਣਿਤ ਮਰਿਆਦਾ ਜਿਹੜੀ ਸਾਡੀ 1945 ਦੇ ਵਿੱਚ ਲਾਗੂ ਹੋਈ, ਚਲੋ ਅਨਫੋਰਚੂਨੇਟਲੀ ਅਜੇ ਤੱਕ ਲਾਗੂ ਨਹੀਂ ਕਰ ਸਕੇ ਆਪਾਂ, ਨਾ ਲਾਗੂ ਹੋ ਸਕੀ। ਮੈਂ ਸਮਝਣਾ 70% ਹਾਂਜੀ ਦੇਸ਼ ਵਿਸ਼ੇ ਦੇ ਗੁਰਦੁਆਰੇ ਜਿਹੜੇ ਨੇ ਉੱਥੇ ਲਾਗੂ ਆ, ਘੱਟ ਵੱਧ। ਪਰ ਬਦਕਿਸਮਤੀ ਇਹ ਆ ਕਿ ਲਾਗੂ ਨਹੀਂ ਹੋਈ ਸੀ ਤੇ ਉੱਥੇ ਸ਼੍ਰੀ ਦਰਬਾਰ ਸਾਹਿਬ 'ਚ ਨਹੀਂ ਹੋਈ। ਮੈਂ ਉੱਥੇ ਆ ਰਿਹਾ ਵੀ ਅੱਜ ਤੱਕ ਜਿਨ੍ਹਾਂ ਦਾ ਵੈਸੇ ਮੇਨ ਰੋਲ ਬਣਦਾ ਸੀ ਦਰਬਾਰ ਸਾਹਿਬ ਸਾਡੀ ਸ਼੍ਰੋਮਣੀ ਕਮੇਟੀ ਦਾ, ਜਥੇਦਾਰਾਂ ਦੇ ਬਿਆਨ ਆ ਰਹੇ ਨੇ ਪਿੱਛੇ ਜੇ ਬਾਣੀਆਂ ਦੇ ਸੰਬੰਧ ਦੇ ਵਿੱਚ ਬਿਆਨ ਕੀ ਦਿੱਤਾ ਹੈ ਗੁਰਬਚਨ ਸਿੰਘ ਜੀ ਹੋਰਾਂ ਨੇ, ਉਹ ਉਹਨਾਂ ਨੂੰ ਕਿਸੇ ਨੇ ਕੁਐਸਚਨ ਪੁੱਛਿਆ ਹੈ ਬਾਣੀਆਂ ਬਾਰੇ ਵੀ ਸਵੇਰੇ ਅੰਮ੍ਰਿਤ ਦੀਆਂ ਜਿੰਨੀਆਂ ਬਾਣੀਆਂ ਨੇ, ਤੇ ਉਹ ਕਹਿੰਦੇ ਨੇ ਉਹਨਾਂ ਨੇ ਗੱਲ ਘੁਮਾ ਫਰਾ ਕੇ ਕੀਤੀ ਹੈ, ਸਿੱਧੀ ਗੱਲ ਨਹੀਂ ਕੀਤੀ ਵੀ ਸਵੇਰ ਦੀਆਂ ਜਿਹੜੀਆਂ 3 ਬਾਣੀਆਂ ਨੇ, ਸ਼ਾਮ ਨੂੰ ਰਹਿ ਰਾਸ ਹੈ ਤੇ ਸੌਣ ਤੋਂ ਪਹਿਲਾਂ 16 ਸਾਹਿਬ, ਟੋਟਲ 5 ਬਾਣੀਆਂ ਨੇ। ਲੇਕਿਨ ਉਹ ਕਹਿੰਦੇ ਨੇ ਜੀ ਕਿੱਥੇ ਲਿਖਿਆ 5 ਨਹੀਂ ਪੜ੍ਹਨੀਆਂ ਸਵੇਰੇ? ਲਿਖਿਆ ਤੇ ਇਹ ਵੀ ਨਹੀਂ, ਭਾਵੇਂ ਸਾਰਾ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਇਹ 'ਚ ਕੋਈ ਸ਼ੱਕ ਨਹੀਂ ਹੈ। ਲੇਕਿਨ ਇੱਕ ਸੁਰਤਾ ਵਾਸਤੇ ਜੋ ਸਾਡੀ ਮਿਨੀਮਮ ਰਿਕੁਆਇਰਮੈਂਟ ਹੈ, ਸਾਨੂੰ ਉਹਦਾ ਸਿੱਧਾ ਜਵਾਬ ਦੇਣ ਦੀ ਲੋੜ ਹੈ। ਤੇ ਇਹਨਾਂ ਦੇ ਇਸ ਪਿੱਛੇ, ਇਹਨਾਂ ਦੇ ਇਹੋ ਜਿਹੀ ਬਿਆਨਬਾਜ਼ੀ ਪਿੱਛੇ, ਜਿਨ੍ਹਾਂ ਦਾ ਰੋਲ ਸੀ ਮਰਿਆਦਾ ਨੂੰ ਲਾਗੂ ਕਰਨਾ, ਇਹਨਾਂ ਦੀ ਇਹੋ ਜਿਹੀ ਬਿਆਨਬਾਜ਼ੀ ਪਿੱਛੇ ਆਪ ਜੀ ਕੀ ਸਮਝਦੇ ਜੀ, ਕੀ ਚੱਲ ਸਕਦੀ? ਮੈਨੂੰ ਜੋ ਸਮਝ ਆਈ ਆ ਉਹ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਅਵਤਾਰ ਸਿੰਘ ਹੋਰਾਂ ਨੂੰ ਚਿੱਠੀ ਲਿਖ ਛੱਡੀ ਆ। ਹਾਂਜੀ। ਜਦੋਂ ਇਹਨਾਂ ਦੀ ਕਮੇਟੀ ਮੀਟਿੰਗ ਪਹਿਲੀ ਹੋਈ ਆਲਮਗੀਰ, ਤੇ ਉਹਨਾਂ ਨੇ ਉੱਥੇ ਬਿਆਨ ਦਿੱਤਾ ਵੀ ਅਸੀਂ ਇੱਕ ਕਮੇਟੀ ਤਿਆਰ ਕਰ ਰਹੇ ਹਾਂ, ਬਿਠਾ ਰਹੇ ਹਾਂ, ਜੋ ਸਿੱਖਤ ਮਰਿਆਦਾ 'ਤੇ ਵਿਚਾਰ ਕਰੇਗੀ ਵੀ ਕੀ ਤਬਦੀਲੀਆਂ ਕਰਨੀਆਂ ਯੋਗ ਨੇ। ਅਤੇ ਉਸ ਤੋਂ ਬਾਅਦ ਮੈਂ ਪੱਤਰਿਕਾ ਲਿਖੀ ਉਹਨਾਂ ਨੂੰ, ਮੈਂ ਕਿਹਾ ਵੀ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਿੱਖ ਰਹਿਤ ਮਰਿਆਦਾ ਸਾਡਾ ਸਿੱਖੀ ਦਾ ਵਿਧਾਨ ਵਾ,
ਉਸ ਨੂੰ ਸਮੇਂ ਦਿਹਾਣੀ ਬਣਾਉਣ ਲਈ ਜੇ ਕੋਈ ਪੱਖ ਵਿਚਾਰਨ ਵਾਲੇ ਹਨ ਵਿਚਾਰੇ ਜਾ ਸਕਦੇ ਨੇ ਲੇਕਿਨ ਜਾ ਸਕਦੇ ਨੇ ਉਸੇ ਸਿਸਟਮ ਦੇ ਵਿੱਚ ਉਸੇ ਸਿਸਟਮ ਵਿੱਚ ਤੇ ਕੋਈ ਖਤਰੇ ਵਾਲੀ ਗੱਲ ਨਹੀਂ ਵਿਚਾਰਨਾ ਯੋਗ ਹੈ ਪਰ ਮੈਨੂੰ ਖਤਰਾ ਇਹ ਪਾਸਦਾ ਕਿ ਉਹ ਮੱਦਾਂ ਸਿੱਖਤ ਮਰਜ਼ਾਦਾ ਦੀਆਂ ਜਿਹੜੀਆਂ ਸੰਪਰਦਾਇਕਤਾ ਲਈ ਇੱਕ ਰੁਕਾਵਟ ਬਣੀਆਂ ਹੋਈਆਂ ਨੇ ਜੋ ਡੇਰੇਦਾਰਾਂ ਦੇ ਮਨਸ਼ੇ ਨੇ ਉਹਨਾਂ ਦੀ ਪੂਰਤੀ 'ਚ ਰੁਕਾਵਟ ਬਣੀਆਂ ਰਹੀਆਂ ਹੋਈਆਂ ਮੈਨੂੰ ਖਤਰਾ ਇਹ ਹੈ ਕਿ ਜੇ ਇਸ ਬਹਾਨੇ ਕੱਚਾ ਸ਼ਰੀਰ ਤੇ ਉਹ ਮੱਦਾਂ ਕੱਢ ਦਿੱਤੀਆਂ ਜਾਣਗੀਆਂ ਜਿਵੇਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤੁਲ ਕਿਸੇ ਪੋਥੀ ਦਾ ਪ੍ਰਕਾਸ਼ ਨਹੀਂ ਹੋ ਸਕਦਾ ਕੋਈ ਮੂਰਤੀ ਸਥਾਪਿਤ ਨਹੀਂ ਕੀਤੀ ਜਾ ਸਕਦੀ ਬਸ ਇਹ ਚਾਹੁੰਦੇ ਨੇ ਜੇ ਇਹ ਨਿਕਲ ਗਏ ਮੱਧ ਵਿੱਚੋਂ ਤੇ ਖੁੱਲੀ ਗੱਲ ਹਾਂਜੀ ਇਹ ਮੈਂ ਆਪਣੇ ਖਾਸ ਕਰਕੇ ਜਿਹੜੇ ਸਾਡੇ ਪੰਥਕ ਵੀਰ ਜਾਂ ਸਿੱਖ ਮਿਸ਼ਨਰੀ ਵੀਰ ਜਿਹੜੇ ਨੇ ਜਿਹੜੇ ਮਿਸ਼ਨ ਲੈ ਕੇ ਚੱਲੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੈਸੇਜ ਨੂੰ ਅੱਗੇ ਲੈ ਕੇ ਜਾਣ ਵਾਸਤੇ ਜਦੋਂ ਮੈਂ ਉਹਨਾਂ ਦੇ ਕੋਲੋਂ ਗੱਲਾਂ ਸੁਣਦਾ ਹਾਂ ਨਾ ਉਹ ਪਹਿਲਾਂ ਹੀ ਆਪਣੇ ਆਪ ਦੇ ਵਿੱਚ ਇਕੱਲਾ ਇਕੱਲਾ ਬੰਦਾ ਪੰਥ ਬਣ ਕੇ ਅੱਜ ਹੀ ਮਰਿਆਦਾ ਨੂੰ ਚੇਂਜ ਕਰੀ ਜਾਂਦਾ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਕਿਉਂਕਿ ਮਰਿਆਦਾ ਪੰਥ ਨੇ ਤਿਆਰ ਕੀਤੀ ਹੈ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਉਹ ਸਾਡੇ ਗੁਰੂ ਪਾਤਸ਼ਾਹ ਨੇ ਭਗਤ ਸਾਹਿਬਾਨਾਂ ਨੇ ਭੱਟਾਂ ਦੇ ਦੁਆਰਾ ਗੁਰਸਿੱਖਾਂ ਦੇ ਦੁਆਰਾ ਉਚਾਰੀ ਗਈ ਹੈ ਉਹਦੇ 'ਚ ਕੋਈ ਤਬਦੀਲੀ ਨਾ ਲਿਆ ਸਕਦਾ ਹੈ ਤੇ ਨਾ ਹੋ ਸਕਦੀ ਹੈ ਹਾਂ ਜਿਹੜੀ ਪੰਥ ਨੇ ਇੱਕ ਮਰਿਆਦਾ ਤਿਆਰ ਕੀਤੀ ਹੈ ਉਹ ਹਰ ਸਾਲ ਉੱਤੇ ਬਹਿ ਕੇ ਵਿਚਾਰ ਕੀਤੇ ਜਾ ਸਕਦੀ ਹੈ ਵੀ ਸਮੇਂ ਦੇ ਅਨੁਸਾਰ ਹੁਣ ਕਿਹੜੀ ਤਬਦੀਲੀ ਆਵੇ ਲੇਕਿਨ ਇਕੱਲਾ ਇਕੱਲਾ ਬੰਦਾ ਪੰਥ ਬਣੇ ਇਹ ਚੰਗੀ ਗੱਲ ਨਹੀਂ ਖਾਸ ਕਰਕੇ ਜੇ ਅੱਜ ਦੇ ਸਮੇਂ ਦੇ ਵਿੱਚ ਅਸੀਂ ਤਬਦੀਲੀ ਦੀ ਗੱਲ ਕਰਦੇ ਹਾਂ ਤੇ ਅੱਜ ਤਬਦੀਲੀ ਕਰਨ ਵਾਸਤੇ ਉੱਥੇ ਧੁੰਮਾ ਬੈਠਾ ਹੈ ਅੱਜ ਤਬਦੀਲੀ ਕਰਨ ਵਾਸਤੇ ਉੱਥੇ ਜਿਹੜੀ ਚੰਡਾਲ ਚੌਂਕੜੀ ਬੈਠੀ ਹੈ ਉਹਨਾਂ ਤੋਂ ਸਾਨੂੰ ਕੋਈ ਇਸ ਤੋਂ ਬੈਟਰ ਤਬਦੀਲੀ ਦੀ ਆਸ ਨਹੀਂ ਇਸ ਕਰਕੇ ਸਭ ਤੋਂ ਪਹਿਲਾਂ ਜਿਹੜੀ ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਹੈ ਵੀ ਮਰਿਆਦਾ ਨੂੰ ਅਸੀਂ ਜਿਹੜੀ ਬਣੀ ਉਹਨੂੰ ਲਾਗੂ ਕਰ ਲਈਏ ਲਾਗੂ ਹੋਏਗੀ ਤੇ ਤਬਦੀਲੀ ਵੀ ਹੋ ਜਾਏਗੀ ਨਹੀਂ ਪੁੱਛੋ ਵੀ ਇਹ ਪ੍ਰਵਾਨ ਨਹੀਂ ਪੰਥ ਪ੍ਰਵਾਨ ਨਹੀਂ ਤਾਂ ਪੰਥ ਪ੍ਰਵਾਨ ਹੈ ਕਿਹੜੀ ਹੈ ਕਿਹੜੀ ਹੈ ਜੇ ਤੁਸੀਂ ਬਣਾਈ ਉਹ ਬਿਲਕੁਲ ਮੁੱਖ ਦੀ ਗੱਲ ਠੀਕ ਹੈ ਦੁੱਖ ਦੀ ਗੱਲ ਤਾਂ ਇਹ ਵੀ ਜਿਹੜੇ ਸਿੱਖ ਰਹਿਤ ਮਰਿਆਦਾ ਦੇ ਪ੍ਰਚਾਰਕ ਨੇ ਹਾਂਜੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜਾ ਸ਼ਾਨ ਉਸ ਨੂੰ ਬਹਾਲ ਰੱਖਣ ਦਾ ਯਤਨ ਕਰ ਰਹੇ ਨੇ ਉਹ ਤੇ ਕਹਿੰਦੇ ਜੀ ਇਹ ਮਰਿਆਦਾ ਦਾ ਵਿਰੋਧ ਕਰਦੇ ਆ ਹਾਂਜੀ ਉਹ ਅਕਾਲ ਤਖਤ ਦੇ ਵਿਰੋਧੀ ਨੇ ਬਿਲਕੁਲ ਜਿਨ੍ਹਾਂ ਨੇ ਅਜੇ ਤੱਕ ਅਕਾਲ ਤਖਤ ਦੀ ਮਰਿਆਦਾ ਨੂੰ ਮੰਨੀ ਹੀ ਨਹੀਂ ਉਹਦੇ ਬਰਾਬਰ ਉਹ ਆਪਣੀਆਂ ਮਰਿਆਦਾ ਬਣਾਈਆਂ ਹੋਈਆਂ ਨੇ ਔਰ ਉਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਨੇ ਸਟੇਜਾਂ ਤੋਂ ਵੀ ਔਰ ਸ਼ਰੇਆਮ ਵੀ ਉਹ ਸਾਡੇ ਪੰਥ ਦੇ ਠੇਕੇਦਾਰ ਬਣੇ ਹੋਏ ਨੇ ਹਾਂਜੀ ਐਗਜ਼ਾਮਪਲ ਦੇ ਤੌਰ ਤੇ ਔਰ ਉਹਨਾਂ ਨੂੰ ਪ੍ਰਵਾਨ ਕੀਤਾ ਜਾ ਰਿਹਾ ਕਿਉਂਕਿ ਵੋਟਾਂ ਦੇਖੀਆਂ ਜਾ ਰਹੀਆਂ ਭਾਈ ਬਿਲਕੁਲ ਮੁੱਖ ਦੀ ਗੱਲ ਐਗਜ਼ਾਮਪਲ ਦੇ ਤੌਰ ਤੇ ਪਿਛਲੇ ਤਕਰੀਬਨ 8-9 ਹਫ਼ਤਿਆਂ ਤੋਂ ਅਮਰ ਰੇਡੀਓ ਯੂਕੇ ਦੇ ਵਿੱਚ ਅਮਰ ਰੇਡੀਓ ਹੈ ਹਰ ਫਰਾਈਡੇ ਨੂੰ 8 ਤੋਂ ਲੈ ਕੇ 10 ਵਜੇ ਤੱਕ ਅਸੀਂ ਸਾਰੀ ਪੰਥ ਮਰਿਆਦਾ ਜਿਹੜੀ ਹੈ ਉਹ ਤੇ ਡਿਸਕਸ਼ਨ ਕਰ ਰਹੇ ਹਾਂ ਵੀ ਇਹ ਲਾਗੂ ਹੋਣੀ ਚਾਹੀਦੀ ਹੈ ਤਕਰੀਬਨ 8 ਹਫ਼ਤੇ ਸਾਨੂੰ ਹੋ ਗਏ ਨੇ ਇਹ ਕੰਮ ਸੀ ਸ਼੍ਰੋਮਣੀ ਕਮੇਟੀ ਦਾ ਸਾਡਾ ਨਹੀਂ ਸੀ ਸਾਨੂੰ ਤਾਂ ਸਗੋਂ ਉਹਨਾਂ ਨੂੰ ਥਾਪੜੀ ਦੇਣੀ ਚਾਹੀਦੀ ਸੀ ਵੀ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਜੇ ਲੇਕਿਨ ਸੁਣ ਚਾਹੁੰਦਾ ਹੈ ਵੀ ਇਹ ਕੁਝ ਨਾਸਤਕ ਜਿਹੇ ਬੰਦੇ ਨੇ ਜਿਹੜੀ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ ਚਲੋ ਅਸੀਂ ਉਹਨਾਂ ਦੇ ਬਣਾਏ ਹੋਏ ਨਾਸਤਕ ਨਹੀਂ ਬਣ ਚੱਲੇ ਗੁਰੂ ਜਾਣਦਾ ਹੈ ਸੋ ਧੰਨਵਾਦ ਕਰਦੇ ਹਾਂ ਗਿਆਨੀ ਜਗਤਾਰ ਸਿੰਘ ਜੀ ਹੋਰਾਂ ਦਾ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਕੁਝ ਪਲ ਸਾਨੂੰ ਦਿੱਤੇ ਤਾਂ ਕਿ ਸੰਗਤਾਂ ਦੇ ਨਾਲ ਜੋ ਅੱਜ ਦੇ ਪੰਥਕ ਮਸਲੇ ਨੇ ਉਹਨਾਂ 'ਤੇ ਵਿਚਾਰਾਂ ਸਾਂਝੀਆਂ ਕੀਤੀਆਂ ਜਾ ਸਕਣ ਆਪ ਜੀ ਦੇ ਜੋ ਸੂਝਵਾਨ ਵਿਚਾਰ ਹਨ ਇਹਨਾਂ ਤੋਂ ਸੰਗਤਾਂ ਜ਼ਰੂਰ ਲਾਭ ਉਠਾਉਣਗੀਆਂ ਅਤੇ ਇਤਨਾ ਕਹਿ ਕੇ ਹੁਣ ਜ਼ਿਆਦਾ ਗੱਲਬਾਤ ਨੂੰ ਪ੍ਰਲੋਂਗ ਨਾ ਕਰਦੇ ਹੋਏ ਅਸੀਂ ਇੱਥੇ ਹੀ ਖਿਮਾ ਦੇ ਜਾ ਚੁਕਾਵਾਂਗੇ ਪਿਆਰ ਨਾਲ ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ